Hem anduli andı bike bikrati kyon chala gur chali sat gur daya kare हम लावे अपन पाली समुची मानवता दे सर्व सांझी रहबर गुरु ग्रंथ साहिब पातशाह जी दी पावन हजूरी अंदर सज बैठे गुरु सवारे सतसंगी जनों गुरु बख्शी फतेह प्रवानो जी वाहिगुरु जी का खालसा वाहिगुरु जी की फतेह। गरीब निवाज गुरु ग्रंथ साहिब सच्चे पातशाह जी ने अपने बिरद मुताबिक आपां सारियां नूं निवाज दियां सत संगत दी अमोलक दात बख्शी है। विचार दी आरंभता तो पहला एक दो जरूरी बेनतियां कर दियां क्योंकि दास गुरुद्वारा श्री गुरु सिंह सभा एडमिंटन विखे पहली बार प्रचार की सेवा निभा रहे हैं। आप जी बहुत सत्कारयोग बजुर्ग नौजवान वीर भैणा मावा बैठे हो। एक तो बेनती है कि इस समुचे समागम नूं असी एक फॉरमैलिटी की तरह नहीं लेना क्योंकि जिन्हें उत्साह दे नाल प्रबंधक वीर ने प्रबंध किया है प्रचार किया है असी सारिया ने कोशिश करनी है कि इस मिथे हुए समय तो पूरा पूरा लाहा ले सकी। कई बार स्टेज तो किया होया कोई नुकता समझण दे विच फर्क रह जांदा है जां समझाउण दे विच फर्क पै जांदा है। जो भी विचार स्टेज तो होगी समझण च फर्क रह गया तो समाप्ति तो बाद बजुर्गो जिवें तुसीं अपने बच्चों नाल गल करदे हो कि पुत मैनू तो पता ही नहीं लग्या तू की कही गया है। बिल्कुल इसे तरह जिवें एक भैण अपने भरा नाल गल करदी है एक वीर अपने वीर नाल गल करदा है आपां परिवारक माहौल बना के गुरमत दे नुकतियां नूं समझना है। अज क्योंकि पहला दवान है शुरुआत आप ऊड़े अड़े तो ही करांगे समय के दायरे अंदर रहिंदे आप विचारन लगे हैं जी गुरद्वारा साहिब आउण दा मकसद की है और गुरद्वारा साहिब आउणा किवें है। ये दोनों सवाल ने बड़े महत्वपूर्ण ने बहुत जरूरी ने। गुरु कोल आउण दा साडा मकसद की है अते असी गुरु कोल किवें आउणा। एक नाल ये भी बेनती नोट कर लियो कि जो भी मैं बेनती करांगा विचों विचों दी आप जी नूं पुछ के भी वेख्या करांगा तुसी फटाफट ना दी नाल जवाब भी देना होया करो भाव सुरत नूं हाजिर रख के बैठना है बिल्कुल बड़े ध्यान नाल। हाँ जी गुरद्वारा साहिब आउण दा साडा मकसद की है आपां गुरद्वारा साहिब क्यों आउणे आ जवाब देवोंगे आप जी जिन्हें गुरसिख बैठे वीर। गुरद्वारा साहिब आउण दा साडा मकसद की है क्योंकि बड़े प्यार नाल आप जी पहुंचे हो गुरद्वारा साहिब गुरु कोल साडा मकसद की है लक्ष्य की है असीं क्यों आउणे आ गुरद्वारे। हाँ जी बहुत वधिया जवाब है ते भैणों बड़े ध्यान नाल इस नुकते नूं समझणा है। दुख ते अफसोस की गल है कि बहुतात विच साडी कौम नूं गुरद्वारा साहिब आउण दे मकसद का भी नहीं पता
और वीर जी उन्हां ने जवाब दिता कि गुरुद्वारा साहिब होने दा इको एक मकसद है सिर्फ ते सिर्फ गुरु दा ज्ञान लेना। इसे नूं गुरु ग्रंथ साहिब पातशाह कहिंदे ने गुरु द्वारे होए सोझी पाए सी। असीं गुरुद्वारा साहिब सोझी लैण वास्ते आउने आ, ज्ञान लैण वास्ते आउने आ, गुरु दी मत लैण दे लई आउने आ। और ये मत लेनी गुरु की, गुरु का ज्ञान लेना इन्ना सौखा काम नहीं है जिन्ना सौखिया मैं बेनती कर दिती। क्योंकि गुरु का ज्ञान लैन वास्ते, गुरु की मत लैन वास्ते अपनी मत छड़नी पैंदी है। यह बड़ा मुश्किल काम है। बंदा गुरुद्वारा आ भी जाता है, जो विचार स्टेज तो हुई उस विचार को अपनी मन की तकड़ी दे विच पाके तोलना शुरू कर दिंदा है कि यह विचार मेरे मन को ठीक लगी या ना लगी। गीतांजलि दे विच रविंद्रनाथ टैगोर ने बड़ी प्यारी घटना लिखी है। वह कहिंदा एक सुनियारा जिस पत्थर की वरतों वह सोने के गहने घड़न दे लई करदा सी, सोने नूं परखदा सी पत्थर ते रख के, एक दिन उस पत्थर नूं लैके बाग दे विच चला गया ते बाग दे फुल्लां नूं तोड़ तोड़ के पत्थर नाल उन्हां नूं चैक करन लग्या। पत्थर ते परखना चाहुंदा फुल्लां नूं। बहुतात विच साडी आदत होंदी है कि असीं गुरु दे ज्ञान नूं अपने मन पत्थर नाल मिला के वेखदे कि मेरे मन नूं इह गल जची ते ठीक है, मन नूं ना जची ते फिर ठीक नहीं है। पर आपां सारे भैन भरावां ने कोशिश करनी है कि जो भी विचार गुरु ग्रंथ साहिब दी विचार है उहते हूबहू भरोसा रखना है। ते कोई भी गल सिद्धांत तो बाहर होवे, गुरबाणी तो बाहर होवे, तां नाल दी नाल ध्यान विच लिया सकदे हो। आप जी भाई साहब तुसीं गुरमत तों एंटी बोल रहे हैं, क्योंकि मैं ये थोड़ा बेस बना रहा अज पहला दबान है, ये नुकते दसने पैणगे। बहुतात दे विच असी लोग जिहड़े अज फॉरमैलिटी च बहुत ज्यादा उलझे हुए हैं, इसलिए आपां ये दिनां तो पूरा पूरा लाहा लेना। गुरुद्वारा साहिब आउण दा इक्को एक मकसद है गुरु का ज्ञान लेना, ते गुरु का ज्ञान मिलना गुरबाणी की विचार विचों। इसलिए पातशाह ने कहा सबसे उपर गुर शब्द विचार होर कथनी बदो ना सगली शाह। ओ सारिया कहानियां, ओ सारिया गल्लां जेड़ियां गुरबाणी के स्टैंडर्ड ते खरिया नहीं उपर दियां ओ कीने जी सारिया सवाह गुरु ग्रंथ साहिब दा फैसला है। इसलिए गुरुद्वारा साहिब ज्ञान लैण आए हैं ते आउणा किवें है यह नुकता भी बड़ा जरूरी है कि असीं गुरु कोल किवें आईए। आप सारे आ रहे हैं। धन गुरु ग्रंथ साहिब महाराज की पावन बाणी के अंदर भगत कबीर साहब जी का वचन है, कहिंदे ने जे तू गुरु कोल बैठे गुरु कोल चलिए मैं तैनूं एक सुझाव देना चाहना, वेखी कितने तू बांस बन के ना चला जाए। बनस्पति दे विच निम वर्गे कौड़े दरख्त भी चंदन के नेड़े रह के सुगंधित हो जाते हैं, पर एक बांस इहो जिहा जिहड़ा खाली का खाली रह जाता। कबीर बांस बडाई बूढ़िया इउं मत डूबो कोए, चंदन कह निकटे बसे बांस सुगंध ना होए। गुरुद्वारा साहिब गुरु कोल असीं बांस बन के नहीं आउण दा पहला भाव है कि वड्डे बन के नहीं आउणा। असीं मैं भी तुहाडे विच किसी किस्म का हंकार होमे लैके असी गुरु को नहीं आना। गुरु प्यार वाली साध संगत इन बहुत ध्यान न इस नुकते समझियो, क्योंकि जिहड़ी बीमारी की अज मैं गल कर रहा यह बीमारी साढ़े शरीर की नहीं है, यह बीमारी है साढ़े मन की। मन की बीमारी समझना इस करके बड़ा मुश्किल होंगे क्योंकि 95% असी लोग मन का ही अनुभव नहीं करते। साडी तां गल छड्डो जिहड़े वड्डे वड्डे ऋषि मुनि कहाउण वाले होए जिन्हां नूं लोक भगवान कह के पूछदे रहे ने, श्री गुरु ग्रंथ साहिब दसदे ने कि उन्हां ने अपने मन का भी अनुभव नहीं सी कीता।
ਸਨਕਾਤ ਕਨਾਰਤ ਮੁਨ ਸੇਖਾ ਤਿੰਨ ਭੀ ਤਨ ਮੈਂ ਮਨ ਨਹੀਂ ਪੇਖਾ। ਉਹਨਾਂ ਨੂੰ ਆਪਣੇ ਮਨ ਦਾ ਅਨੁਭਵ ਨਹੀਂ ਸੀ। ਇਸ ਲਈ ਇਹ ਮਨ ਦੀ ਬਿਮਾਰੀ ਹੈ ਤੇ ਸਤਿਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਹੰਕਾਰ ਦੀ ਵਿਆਖਿਆ ਬੜੇ ਪਿਆਰੇ ਬਚਨਾਂ ਵਿੱਚ ਕੀਤੀ ਹੈ। ਹੰਕਾਰ ਦੀ ਥੋੜਾ ਜਿਹਾ ਇਹ ਸਬਜੈਕਟ ਜਿਹੜਾ ਆਪ ਜੀ ਨੂੰ ਪਕਾਊ ਜਿਹਾ ਵੀ ਲੱਗ ਸਕਦਾ, ਕਿਉਂਕਿ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਗਲੇ ਨੁਕਤੇ ਜਿਹੜੇ ਨੇ ਸਾਡੇ ਫਿਰ ਸਮਝ 'ਚ ਆਉਣਗੇ। ਜੇ ਅਸੀਂ ਘੱਟੋ ਘੱਟ ਗੁਰਦੁਆਰਾ ਸਾਹਿਬ ਇਸ ਭਾਵ ਨਾਲ ਆਉਂਦੇ ਹਾਂ ਜਿਹਦੇ ਨਾਲ ਆਉਣਾ ਚਾਹੀਦਾ। ਗੁਰੂ ਪਿਆਰ ਵਾਲੀ ਸਾਧ ਸੰਗਤ ਪਾਤਸ਼ਾਹ ਕਹਿੰਦੇ ਨੇ, ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪ ਆਤਮਾ ਮਿੱਤਰੰ ਤਜੰਤ ਸਤਰੰ ਦ੍ਰਿੜੰਤ ਅੰਤ ਮਾਇਆ ਵਸਤੀਰਨੈ ਆਵੰਤ ਜਾਵੰਤ ਥਕੰਤ ਜੀਆ ਦੁੱਖ ਸੁੱਖ ਬਹੁ ਭੋਗਣੈ ਭ੍ਰਮ ਭਿਆਨ ਉਦਿਆਨ ਰਮਣੰ ਮਹਾਂ ਵਿਕਟ ਅਸਾਧ ਰੋਗਣੈ ਵੈਦਿਅੰ ਪਾਰ ਬ੍ਰਹਮ ਪਰਮੇਸ਼ਵਰ ਆਰਾਧ ਨਾਨਕ ਹਰ ਹਰ ਹਰੇ। ਸੰਸਕ੍ਰਿਤੀ ਦੇ ਇਸ ਪਾਵਨ ਸਲੋਕ ਵਿੱਚ ਹੰਕਾਰ ਦੀ ਵਿਆਖਿਆ ਕੀਤੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ। ਕਹਿੰਦੇ ਨੇ, ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪ ਆਤਮਾ। ਹੰਕਾਰ ਤੂੰ ਮੇਰੇ ਜਨਮ ਮਰਨ ਦਾ ਮੁੱਢ ਹੈ, ਤੂੰ ਹੀ ਮੇਰੀ ਆਤਮਾ ਨੂੰ ਭ੍ਰਿਸ਼ਟ ਕਰਨ ਵਾਲਾ। ਮਿੱਤਰੰ ਤਜੰਤ ਸਤਰੰ ਦ੍ਰਿੜੰਤ ਅਨਕ ਮਾਇਆ ਵਸਤੀਰਨ ਹੈ। ਹੋਮੇ ਦੇ ਅਧੀਨ ਹੀ ਮਾਇਆ ਦਾ ਐਸਾ ਖਲਾਰਾ ਪੈਂਦਾ ਕਿ ਬੰਦਾ ਮਿੱਤਰਾਂ ਨੂੰ ਛੱਡ ਦਿੰਦਾ ਤੇ ਦੁਸ਼ਮਣਾਂ ਨੂੰ ਮਿੱਤਰ ਬਣਾ ਲੈਂਦਾ। ਨੁਕਤੇ ਨੂੰ ਬਹੁਤ ਗਹਿਰਾਈ ਨਾਲ ਨੋਟ ਕਰਿਓ। ਮੈਂ ਬਿਲਕੁਲ ਘਰੇਲੂ ਜਿਹੀਆਂ ਉਦਾਹਰਨਾਂ ਦੇ ਕੇ ਸਪਸ਼ਟ ਕਰਾਂ ਕਿ ਕੀ ਕਾਰਨ ਹੈ। ਤੁਸੀਂ ਵੇਖੋ, ਮੈਂ ਆਪਣੇ ਤੇ ਗੱਲ ਆ ਰਿਹਾ, ਆਪੋ ਆਪਣੇ ਮਨਾਂ ਨੂੰ ਚੈੱਕ ਕਰ ਲੈਣਾ। ਇਹ ਕੀ ਕਾਰਨ ਹੈ ਵੀ ਜਿਹੜਾ ਬੰਦਾ ਮੇਰੀ ਸਿਫਤ ਕਰਦਾ ਮੈਨੂੰ ਉਹ ਚੰਗਾ ਲੱਗਦਾ? ਆਪੋ ਆਪਣੇ ਮਨਾਂ ਦਾ ਹਾਲ ਵੇਖ ਲਓ ਜੀ। ਇਹਦਾ ਕਾਰਨ ਪਿੱਛੇ ਸਾਡੀ ਅੰਦਰਲੀ ਹੋਣਾ ਹੈ। ਪਾਤਸ਼ਾਹ ਜੋ ਬਾਣੀ ਚ ਕਹਿ ਰਹੇ, ਤੁਸੀਂ ਤੁਹਾਡੇ ਵਿੱਚੋਂ ਮੈਨੂੰ ਕੋਈ ਸਾਡੇ ਪਿੰਡ ਦੇ ਕਿਸੇ ਬੰਦੇ ਬਾਰੇ ਕੋਈ ਗੱਲ ਪੁੱਛੇ, ਉਦਾਹਰਨਾਂ ਘਰੇਲੂ ਦੇ ਰਿਹਾ ਤਾਂ ਜੋ ਸਮਝ ਸੌਖਿਆ ਆ ਜਾਵੇ। ਕੋਈ ਵੀਰ ਮੇਰਾ ਪੁੱਛ ਲਵੇ, ਤੁਹਾਡੇ ਪਿੰਡ ਦਾ ਫਲਾਨਾ ਬੰਦਾ ਕਿਵੇਂ ਹੈ, ਮੇਰੇ ਕੋਲੇ ਕੀ ਪੈਮਾਨਾ। ਜੇ ਉਹ ਬੰਦਾ ਮੇਰੀਆਂ ਸਿਫਤਾਂ ਕਰਨ ਵਾਲਾ ਤੇ ਮੈਂ ਤੁਹਾਨੂੰ ਕਹਿ ਦੇਣਾ ਉਹ ਤਾਂ ਹੀਰਾ ਬੰਦਾ ਹੈ ਜੀ। ਜੇ ਉਹ ਬੰਦਾ ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ ਪਰ ਮੇਰੇ ਨਾਲ ਉਹਦੀ ਨਹੀਂ ਬਣਦੀ ਤੇ ਮੈਂ ਕਹਿਣਾ ਉਹ ਕੋਈ ਬੰਦਾ। ਇਹਦੇ ਪਿੱਛੇ ਕਾਰਨ ਕੀ ਹੈ ਕਿ ਸਾਨੂੰ ਆਪਣੀਆਂ ਸਿਫਤਾਂ ਕਰਨ ਵਾਲਾ ਹੀ ਵਧੀਆ ਕਿਉਂ ਲੱਗ ਰਿਹਾ ਹੈ? ਇਹਦਾ ਪਿੱਛੇ ਕਾਰਨ ਹੈ ਸਾਡੀ ਅੰਦਰਲੀ ਹੋਮ ਹੈ, ਈਗੋ। ਇਹੀ ਕਾਰਨ ਅੱਜ ਸਾਡੀ ਮਿੱਤਰਤਾ ਦਾ ਪੈਮਾਨਾ ਬਹੁਤਾਤ ਵਿੱਚ ਇਹੀ ਹੈ, ਸਿਫਤਾਂ ਕਰਨ ਵਾਲਾ ਸਾਡਾ ਮਿੱਤਰ ਹੈ। ਜਦੋਂ ਕਿ ਭਗਤ ਫਰੀਦ ਸਾਹਿਬ ਦਾ ਬਚਨ ਅਸੀਂ ਬੜੀ ਵਾਰੀ ਪੜ੍ਹਦੇ ਹਾਂ, ਬੜੀ ਵਾਰ ਸਰਵਣ ਕਰਦੇ ਹਾਂ, ਫਰੀਦਾ ਜੋਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ ਆਪਨ ਡੈ ਘਰ ਜਾਈਏ ਪੈਰ ਤਿਨਾ ਦੇ ਚੁੰਮ। ਪਹਿਲੀ ਬੇਨਤੀ ਬਾਣੀ 100% ਸੱਚ ਹੈ ਪਰ ਗੁਰਬਾਣੀ ਦੇ ਭਾਵ ਅਰਥਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਭੁਲੇਖਾ ਪੈ ਜਾਣਾ। ਅਖਰੀ ਅਰਥ ਸਾਨੂੰ ਸਾਰਿਆਂ ਨੂੰ ਸਪਸ਼ਟ ਨੇ, ਬਈ ਜਿਹੜਾ ਤੇਰੇ ਮੁੱਕੀਆਂ ਮਾਰਦਾ ਉਹਦੇ ਪੈਰ ਚੁੰਮ ਲੈ। ਫਰੀਦਾ ਜੋ ਤੈ ਮਾਰ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ ਆਪਨ ਡੈ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਪਰ ਇਹ ਗੁਰਬਾਣੀ ਸਿਰਫ ਇਸ ਵਾਸਤੇ ਨਹੀਂ ਹੈ ਵੀ ਚਲੋ ਮੈਂ ਸਟੇਜ ਤੇ ਬਹਿ ਕੇ ਤੁਹਾਨੂੰ ਸੁਣਾ ਦੀ ਤੇ ਤੁਸੀਂ ਸੁਣ ਕੇ ਚਲੇ ਗਏ, ਮੈਂ ਸੁਣਾ ਕੇ ਭੁੱਲ ਗਿਆ। ਗੁਰਬਾਣੀ ਜਿਹੜੀ ਹੈ ਇਹ ਮੰਨਣ ਲਈ ਹੈ। ਹੁਣ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਪਹਿਲਾਂ ਪੁੱਛ ਲਵਾਂ, ਆਪਣਾ ਤਾਂ ਮੈਂ ਪਹਿਲਾਂ ਹੀ ਦੱਸ ਦਿੰਦਾ, ਬਈ ਮੇਰੇ ਕੋਈ ਮੁੱਕੀ ਮਾਰੇ ਮੇਰੇ ਤੋਂ ਤਾਂ ਪੈਰ ਨਹੀਂ ਚੁੰਮੇ ਜਾਂਦੇ, ਤੁਹਾਡਾ ਕੀ ਖਿਆਲ ਹੈ? ਬਾਣੀ 100% ਸੱਚ ਹੈ ਤੇ ਬਾਣੀ ਸਮਝ ਕੇ ਮੰਨਣੀ ਹੈ ਪਰ ਬਾਣੀ ਦੇ ਭਾਵ ਅਰਥਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਹੜਾ ਮੁੱਕੀਆਂ ਮਾਰਦਾ ਉਹਦੇ ਪੈਰ ਚੁੰਮ ਲਓਗੇ ਤੁਸੀਂ? ਔਖਾ ਕੰਮ ਹੈ। ਵੈਸੇ ਵੀ ਸਾਡੇ ਬਹੁਤੇ ਲੋਕਾਂ ਨੇ ਭਗਤ ਫਰੀਦ ਜੀ ਨੂੰ ਗਾਂਧੀਵਾਦੀ ਬਣਾ ਕੇ ਪੇਸ਼ ਕਰਤਾ, ਮੁੱਕੀ ਮਾਰਦਾ ਉਹਦੇ ਪੈਰ। ਇਹ ਮੁੱਕੀਆਂ ਦੀ ਗੱਲ ਨਹੀਂ ਹੋ ਰਹੀ,
जे इदा मुकियां दे पैर चुमणे आ ते फिर कृपान दा कोई मतलब नहीं रहिंदा। भाव अर्थ की है, यह बाहरी मुकियां दी गल नहीं है, नोट करो जी, यह मुकियां केड़ियां, यह सट केड़ी है, जिवें मैं अपने ते फिर ला के गल कहां समझ आवे। दास प्रचार की सेवा निभारिया तुहाडे विच गुरबाणी दे जानकार सिद्धांत दे जानकार बैठे, मेरे तो कि उच्चारण च फर्क रह गया, क्योंकि स्पष्ट बाणी च लिखिया भुलण अंदर सब को अभुल गुरु करता। जदों कोई भी व्यक्ति मेरी घाट मेरे ध्यान विच लिआउंदा है, इहदे नाल मेरे अंदर एक सट वजदी आ होम मैं, तुसीं नोट करो, असीं कोई काम कर रहे हैं तो सातों कोई कमी रहेगी, जदों कोई व्यक्ति वह कमी ध्यान विच लिआउंदा है तो अंदर एक सट वजदी है, मुक्की वजदी अंदर होम मैं, भी मैं तू दसेंगा मैनू। कहते ने इस सट नू सहारना सिख लै, गलतियां ध्यान विच लियाउण वालियां दे पैर चुमण दा भाव उन्हां दा धन्नवाद कर। जिस दिन असी गलतियां ध्यान विच लियाउण वालियां दा धन्नवाद करना शुरू कर दिता दिलों, उसे दिन मानो असी परमार्थ दे रस्ते दे एक वधिया पांधी बन गए। अज बिल्कुल उल्ट है, नोट करो, गुरु प्यार भरी साध संगत कोई गलतियां ध्यान विच लियावे ओ साडा पक्का मित्र है। जेड़ा व्यक्ति जदों भी आपां नूं मिले अपनियां सिफतां ही सिफतां करी जावे, सिफतां ही सिफतां, कोई कमी ना दसे, एक तां हुंदा भी उत्साहित करना बहुत जरूरी है, कोई बंदा चज दा काम करदा उहनूं तुसीं उत्साह दिंदे हो ते ओह होर हौसले वाला हुंदा, पर एक हुंदा कि सिफतां ही सिफतां, कोई सुझाव नहीं देना, कोई घाट नहीं दसनी, वह बंदा कदे भी तुहाडा पक्का मित्र नहीं हो सकता जी। क्यों भला? क्योंकि जिस दिन का मैं जन्म लिया उस दिन को लेके अज तक मैं कोई भी गलती ना की होवे, ये झूठ है, ये हो नहीं सकता। फिर बाणी की पंक्ति नोट कर लो, भुलण अंदर सब को अभुल गुरु करता। उन्हें तो मेरी मेरा कोई भी घाट नहीं दसी, कोई सुझाव नहीं मैनू दिता, सिर्फ सिफता, तो फिर वह मित्र किवें होया। इसलिए इहदे गहरे भाव नूं समझणा है। फरीदा जो तैं मारन मुक्कियां तिन्हां ना मारे भौं, भाव अर्थ की है, आपां जिहड़े घर जाइए पैर तिन्हां दे चुम्म, बई गलतियां ध्यान विच लिआउण वाले तेरे पक्के मित्र है, पर अंदर होमे वाली मुश्किल होण करके की हुंदा, मित्रम त्यजंत सत्रम दृढ़ंत अनक माया वस्ती रहे। लोड़ करे जी, आ जिहड़े पखंडी लोग ने इह किवें कामयाब होए तुहानूं पता, इन्हां दे की शुभ मंत्र है? कोई मंत्र नहीं, इन्होंने कोई काम किया लोगों को फूक छका के, बस जिन्हें पखंडी एक काम किया उन्होंने सिफतां कर करके, दुनिया दी सिफतां कर करके उन्होंने होमे वाले कीड़े दिमाग में चाड़ते। शब्दावली मैं सीधी जेठ जी वरतदा हुंदा, समझ आ जाए, तो इन्ने मगन कर दिते कि लोगों दी जायदादां दे काबज बन के काबज हो गया सिफतां कर करके, यही मंत्र उन्होंने बोले। इसलिए गुरु पातशाह इदा नहीं करते, हंकार गुरु प्यार भरी साध संगत भावे किसी भी चीज का, पातशाह कहते हैं धन गुरु तेग बहादुर महाराज कहते हैं हंकार भावे जवानी का, भावे रुपये पैसे का, भावे अहुदिया का, यह तीनों बहुत बड़िया बख्शिशा ने गुरु जी के भुलेखा खास। जोबन जवानी मेरे नौजवान भी बहुत आए हैं, मैं दिलों धन्यवाद करना, तो बेनती भी नाल ही अज कर दिना, अगले दिन आप डिटेल विचार समझा। तुसी आए रुमालिया सजा के आए हो, तुहाडा बहुत बहुत धन्यवाद। वीर बन के पहुंचिया करो, क्यों? क्योंकि मैं इंडिया दे विच तां खास तौर पर नौजवान वीर के बहुत नेड़े होकर वेख्या, विषय तो मैं हकमी गल कर रहा, भावें 8 साल मैं प्रचार की सेवा निभा हुए तो मैं भी बहुत मेहने मारदा रहा इन्हों नौजवान वीर कि उस घुटाते हैं कर्तव्य कर जिमें साडे बंदे अक्सर करते हैं। 5 साल पहला मैं कोशिश की स्कूलों कॉलेजों जाके इन्होंने वीर प्यार बह के कोई गल करे, सिखी वाले पासे छाला मार मार के आए हैं, अंदरों बड़े समर्पित ने, सिखी प्रति प्यार रखते हैं,
ਜੇ ਅੱਜ ਕੋਈ ਸਾਡਾ ਵੀਰ ਰੁਮਾਲੀ ਬੰਨ ਕੇ ਆਇਆ, ਮੈਂ ਕਹਿੰਦਾ ਧੰਨਵਾਦ, ਆਇਆ ਤਾਂ ਗੁਰਦੁਆਰਾ ਸਾਹਿਬ ਹੈ। ਉਹਨੂੰ ਅਸੀਂ ਪਿਆਰ ਇੰਨਾ ਦਿਓ, ਦਸਤਾਰ ਦੀ ਵੈਲਿਊ ਸਮਝਾ ਦਿਓ ਵੀ ਉਹਦਾ ਆਪਣੇ ਆਪ ਜੀ ਕਰੇ ਦਸਤਾਰ ਸਜਾਉਣ ਨੂੰ, ਫੋਰਸ ਕਰਨ ਦੀ ਲੋੜ ਨਾ ਪਵੇ, ਮਿਹਣੇ ਮਾਰਨ ਦੀ ਲੋੜ ਹੀ ਨਹੀਂ ਪੈਣੀ। ਆਹ ਸਾਡੇ ਬੰਦਿਆਂ ਨੇ ਬਹੁਤ ਦੂਰ ਕੀਤਾ ਨੌਜਵਾਨ ਵੀਰਾਂ ਨੂੰ, ਇੱਥੇ ਬੈਠ ਕੇ ਮੇਰੇ ਵਰਗਾ ਪਤਾ ਮਿਹਣੇ ਦੇਈ ਜਾਂਦਾ, ਇਹ ਕਰਤਾ ਹੋਏ ਉਹ ਕਰਤਾ ਹੋਏ, ਜੇ ਗੁਰਦੁਆਰਾ ਸਾਹਿਬ ਆਏ ਅੱਜ ਉਹ ਕੱਲ੍ਹ ਨੂੰ ਆਉਣੇ ਨੇ। ਇਸੇ ਕਰਕੇ ਜਿਹੜਾ ਯੂਥ ਹੈ ਗੁਰਦੁਆਰਿਆਂ 'ਚ ਘੱਟ ਆ ਰਿਹਾ, ਉਹਦਾ ਇੱਕ ਕਾਰਨ, ਇੱਕ ਤਾਂ ਕਹਿੰਦੇ ਵੀ ਇਹਨਾਂ ਨੂੰ ਉਹੀ 5-7 ਰੱਟੀਆਂ ਰਟਾਈਆਂ ਗੱਲਾਂ ਨੇ ਉਹ ਇਹਨਾਂ ਨੇ ਸੁਣਾ ਕੇ ਟਾਈਮ ਪੂਰਾ ਕਰਦੇ ਨੇ, ਦੂਸਰਾ ਜੇ ਸਮਾਂ ਬੱਚਾ ਸਾਨੂੰ ਮਿਹਣੇ ਦੇ ਦੇਣ। ਇਸ ਲਈ ਨੋਟ ਕਰਿਓ, ਇਹ ਜਵਾਨੀ ਜਿਹੜੀ ਹੈ, ਆਪਾਂ ਜਵਾਨੀ ਇਹ ਦੂਰ ਕਿਉਂ ਹੋਈ, ਇਹਦੇ ਕਾਰਨ ਕੀ ਨੇ, ਕਿੰਨੀ ਕੀਮਤੀ, ਡਿਟੇਲ ਵਿੱਚ ਅਗਲੇ ਨੁਕਤੇ ਸਾਰੇ ਸਮਝਾਂਗੇ, ਪਰ ਅੱਜ ਆਪਣਾ ਜੋ ਵਿਸ਼ਾ ਹੋ ਗਿਆ ਨੋਟ ਕਰਿਓ, ਜਵਾਨੀ ਵਾਹਿਗੁਰੂ ਦੀ ਬਹੁਤ ਵੱਡੀ ਦਾਤ ਹੈ, ਪਰ ਜੇ ਗੁਰੂ ਦਾ ਗਿਆਨ ਨਾ ਹੋਵੇ ਤਾਂ ਜਵਾਨੀ ਪਾਗਲ ਵੀ ਕਰ ਦਿੰਦੀ ਹੈ। ਜਵਾਨੀ ਦੇ ਹੰਕਾਰ ਵਿੱਚ ਬੰਦਾ ਕਮਲਾ ਵੀ ਹੋਇਆ ਫਿਰਦਾ, ਨਾ ਮਾਂ ਬਾਪ ਦੀ ਸੁਣਦਾ, ਨਾ ਗੁਰੂ ਦੀ ਸੁਣਦਾ। ਰੁਪਈਆ ਪੈਸਾ ਵਾਹਿਗੁਰੂ ਦੀ ਦਾਤ ਹੈ ਬਹੁਤ ਵੱਡੀ, ਗੁਰੂ ਨੇ ਸਾਨੂੰ ਕਿਤੇ ਨਹੀਂ ਰੋਕਿਆ ਵੀ ਤੁਸੀਂ ਪੈਸੇ ਨਾ ਕਮਾਓ, ਬਲਕਿ ਪੈਸੇ ਦੀ ਜਾਇਜ਼ ਵਰਤੋਂ ਦੀ ਗੱਲ ਗੁਰੂ ਪਾਤਸ਼ਾਹ ਨੇ ਕੀਤੀ ਹੈ। ਪਰ ਜੇ ਗੁਰੂ ਦਾ ਗਿਆਨ ਨਾ ਹੋਵੇ, ਇਹ ਲੋਕਾਂ ਨੇ ਕਹਾਵਤਾਂ ਬਣਾਈਆਂ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਗੁਰੂ ਇਸ ਗੱਲ ਨੂੰ ਨਹੀਂ ਮੰਨਦੇ। ਨੋਟ ਕਰਿਓ ਜੀ, ਪੈਸੇ ਵਾਲੇ ਬੰਦੇ ਨੂੰ ਅਕਲ ਹੋਵੇ ਬਹੁਤ ਘੱਟ ਵੇਖਣ ਨੂੰ ਮਿਲਦਾ, ਜਿਹੜਾ ਗੁਰੂ ਦੇ ਗਿਆਨ ਨਾਲ ਜੁੜਿਆ ਅਕਲਵਾਨ ਸਿਰਫ ਹੋਵੇ। ਜੋਬਨ ਧਨ ਤੇ ਤੀਸਰਾ ਇਸ਼ਾਰਾ ਦਿੱਤਾ ਪ੍ਰਭਤਾ, ਜ਼ਿੰਮੇਵਾਰ, ਜ਼ਿੰਮੇਵਾਰੀ ਹੈ ਕਿਸੇ ਨਾ ਕਿਸੇ ਨੇ ਨਿਭਾਉਣੀਆਂ। ਗੁਰਦੁਆਰਾ ਸਾਹਿਬ ਦੀ ਵੀ ਸੇਵਾਦਾਰ ਕਮੇਟੀ ਹੁੰਦੀ ਹੈ, ਮੁਲਕ ਵੀ ਚਲਾਉਣਾ, ਵਿਸ਼ਵ ਚਲਾਉਣਾ, ਜ਼ਿੰਮੇਵਾਰੀ। ਇੱਕ ਹੁੰਦਾ ਕਿ ਪ੍ਰਭਤਾ ਦੇ ਚੱਕਰ ਵਿੱਚ ਆਇਆ ਫਿਰ ਸੰਗਤ 'ਚ ਬੈਠਣੇ ਨਹੀਂ ਚਾਹੁੰਦਾ, ਆਰਡਰ ਮਾਰਨੀ ਆ ਰਿਹਾ। ਇਹ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜੋਬਨ ਧਨ ਪ੍ਰਭ ਤਾ ਕੈ ਮਦਮਹਿ ਅਹਿਨਸ ਰਹਿ ਦੀਵਾਨਾ। ਪਾਗਲ ਹੋਇਆ ਫਿਰਦਾ ਹੈ, ਕੋਈ ਜਵਾਨੀ ਦੇ ਹੰਕਾਰ ਵਿੱਚ, ਕੋਈ ਰੁਪਈਏ ਪੈਸੇ ਦੇ ਮਾਣ ਵਿੱਚ, ਤੇ ਕੋਈ ਅਹੁਦਿਆਂ ਦੇ ਹੰਕਾਰ ਵਿੱਚ, ਜਿਹੜੇ ਗੁਰੂ ਦੇ ਗਿਆਨ ਤੋਂ ਟੁੱਟੇ। ਹੰਕਾਰ ਭਾਵੇਂ ਕਿਸੇ ਵੀ ਚੀਜ਼ ਦਾ ਹੈ, ਗੁਰੂ ਪਿਆਰ ਭਰੀ ਸਾਸਨ, ਇਕੱਲੀ ਤੁਹਾਡੀ ਇਕੱਲੀ ਸਾਡਾ ਬੜਾ ਦਿਮਾਗ ਖਰਾਬ ਹੈ ਲੋਕਾਂ ਦਾ, ਅਸੀਂ ਜਿਹੜੇ ਹਾਂ ਅਸੀਂ ਉਹ ਪੰਕਤੀਆਂ ਤੁਹਾਨੂੰ ਸੁਣਾਉਂਦੇ ਹੀ ਨਹੀਂ ਜਿਹੜੀ ਸਾਡੇ 'ਚ ਲੱਗਦੀ ਹੈ, ਸਾਡਾ ਦਿਮਾਗ ਬੜਾ ਠੀਕ ਕੀਤਾ ਗੁਰੂ ਪਾਤਸ਼ਾਹ ਨੇ ਬਾਣੀ 'ਚ। ਕਹਿੰਦੇ ਨੇ ਪੜ ਪੰਡਿਤ ਆਵਰਾਂ, ਪੰਡਿਤ ਲਫ਼ਜ਼ ਇੱਥੇ ਬਰਾਦਰੀ ਲਈ ਨਹੀਂ ਆਇਆ, ਵਿਦਵਾਨ ਲਈ ਆਇਆ, ਜਿਹੜੇ ਵਿਦਵਾਨ ਕਿਸਮ ਦੇ ਲੋਕ। ਕਹਿੰਦੇ ਨੇ ਪੜ ਪੰਡਿਤ ਆਵਰਾਂ ਸਮਝਾਏ ਘਰ ਜਲ ਤੇ ਕੀ ਖਬਰ ਨਾ ਪਾਏ, ਸਾਨੂੰ ਵੀ ਕਹੇ, ਕਿਉਂਕਿ ਗੁਰੂ ਨੂੰ ਨਾ ਤਾਂ ਨੋਟਾਂ ਦੀ ਲੋੜ ਹੈ ਨਾ ਟੋਟਾਂ ਦੀ ਲੋੜ ਹੈ, ਗੁਰੂ ਨੇ ਤਾਂ ਸਾਫ਼ ਸਿੱਧੀਆਂ ਸਾਫ਼ ਸੁਣਾ ਦੇਣੀ ਹੈ। ਗੁਰੂ ਦੀ ਵਿਚਾਰਧਾਰਾ ਨੂੰ ਅਪਣਾ ਲਾਂਗੇ ਭਲਾ ਹੋਜੂ, ਤੇ ਨਹੀਂ ਅਪਣਾਵਾਂਗੇ ਆਪਣਾ ਨੁਕਸਾਨ ਹੈ, ਗੁਰੂ ਦਾ ਕੁਝ ਨਹੀਂ ਘਟਣ ਲੱਗਿਆ ਜੀ। ਕਹਿਣ ਲੱਗੇ ਵਿਦਵਾਨ ਕਹਾਉਣ ਵਾਲਿਆ ਦੂਜਿਆਂ ਨੂੰ ਮਤਾਂ ਦੇਣ ਵਾਲੇ ਅੰਦਰ ਤੇਰਾ ਵੀ ਵਿਕਾਰਾਂ ਨਾਲ ਫੁੱਕੀ ਜਾਂਦੇ, ਕਦੇ ਆਪਣਾ ਖਿਆਲ ਕੀਤਾ ਤੂੰ? ਪੰਡੀਆ ਕਵਨ ਕੁਮਤ ਤੁਮ ਲਾਗੇ ਬੂਟੋਗੇ ਪਰਿਵਾਰ ਸਕਲ ਸਿਉ ਰਾਮ ਨਾ ਜਪੋ ਉਭਾਗੇ। ਮੇਰੇ ਵਰਗੇ ਬੰਦਿਆਂ ਨੂੰ ਬਹੁਤ ਭੁਲੇਖਾ ਪੈ ਜਾਂਦਾ, ਯਾਰ ਚਾਰ ਕਿਤਾਬਾਂ ਪੜ੍ਹਨੀਆਂ, ਪਤਾ ਨਹੀਂ ਅਸੀਂ ਫਕੀਰ ਹੋ ਗਏ, ਪਤਾ ਨਹੀਂ ਅਸੀਂ ਬ੍ਰਹਮ ਗਿਆਨੀ ਬਣ ਗਏ, ਐਸਾ ਕੁਛ ਨਹੀਂ। ਗੁਰੂ ਪਿਆਰ ਭਰੀ ਸਾਸਨ ਪਾਤਸ਼ਾਹ ਕੀ ਕਹਿੰਦੇ, ਧੰਨ ਗੁਰੂ ਨਾਨਕ ਸ਼ਾਹ ਮਹਾਰਾਜ ਦਾ ਬਚਨ, ਪੰਡਿਤ ਵਾਚੈ ਪੋਥੀਆਂ, ਆਹ ਦਿਮਾਗ ਠੀਕ ਕੀਤਾ ਜੀ ਸਾਡਾ, ਪੰਡਿਤ ਵਾਚੈ ਪੋਥੀਆਂ ਨਾ ਬੂਝੈ ਵਿਚਾਰ ਅਨਕੋ ਮੱਤੀ ਦੇ ਚੱਲੈ। ਬਾਬਾ ਦੌਲਤ ਗੁਜਰਾਨ ਹੈ, ਕਿਤੇ ਕੋਈ ਭੁਲੇਖਾ ਖਾ ਜੇ ਬਈ, ਜੇ ਸਿਰਫ ਤੇਰਾ ਮਕਸਦ ਪੈਸੇ ਇਕੱਠੇ ਕਰਨੇ ਹੀ ਹੈ, ਜੋ ਗੱਲਾਂ ਤੂੰ ਸਟੇਜ ਤੇ ਬਾਹਾਂ ਉਲਾਰ ਉਲਾਰ ਕੇ ਕਹਿ ਰਹੀ, ਖੁਦ ਤੇਰਾ ਪ੍ਰੈਕਟੀਕਲ ਕੋਈ ਨਹੀਂ, ਤੇ ਫਿਰ ਕੀ ਹੈ? ਉਹਨਾਂ ਲੋਕਾਂ ਲਈ ਇਹ ਲਫ਼ਜ਼ ਵਰਤੇ ਨੇ, ਤੁਸੀਂ ਰਾਹ ਲਾਓਗੇ, ਮੈਂ ਪਹਿਲੇ ਦਿਨ ਹੀ ਇਹ ਬੇਨਤੀ ਕਰ ਰਿਹਾ। ਵੈਸੇ ਬਾਣੀ ਦੇ ਵਿੱਚ ਇਹ ਵੀ ਕਿਹਾ ਵੀ ਤੂੰ ਰਹਿਣ ਦੇ, ਤੇਰਾ ਤਾਂ ਸਰ ਗਿਆ। ਆਮ ਤੌਰ 'ਤੇ ਅਸੀਂ ਸਟੇਜਾਂ ਤੋਂ ਸੁਣਿਆ ਨਾ ਵੀ ਬਾਣੀ ਪੜ੍ਹਨੀ ਹੈ, ਬਾਣੀ ਸੁਣਨੀ, ਵਿਚਾਰਨੀ ਬਹੁਤ ਜ਼ਰੂਰੀ ਹੈ। ਇੱਕ ਸਟੇਜ ਉਹ ਵੀ ਹੁੰਦੀ ਹੈ ਜਦੋਂ ਕਹਿੰਦੇ ਨੇ ਵੀ ਤੂੰ ਤੂੰ ਰਹਿਣ ਦੇ। ਇਹ ਕਿਹਨਾਂ ਨੂੰ ਕਿਹਾ ਭਲਾ? ਇਹ ਸਾਨੂੰ ਕਿਹਾ ਜੇ ਸਾਰੀ ਜ਼ਿੰਦਗੀ ਬਾਣੀ ਵਿਚਾਰਦਿਆਂ ਲਾਂਘੀ, ਮੰਨਣ 'ਚ ਕੋਈ ਗੱਲ ਨਹੀਂ ਲਿਆਉਂਦੀ, ਸਾਨੂੰ ਕਹਿੰਦੇ ਤੁਸੀਂ ਰਹਿਣ ਦੇ। ਕਿਆ ਹੋਇਆ? ਨੋਟ ਕਰਿਓ ਜੀ, ਸੌਖੀ ਜੀ ਉਦਾਹਰਣ ਦਿਆਂ, ਭਾਵੇਂ ਤੁਸੀਂ ਕੈਨੇਡਾ ਦੇ ਵਿੱਚ ਵੱਸਦੇ ਹੋ, ਪਰ ਫਿਰ ਵੀ ਪਿਛੋਕੜ ਭਾਰਤੀ ਹੋਣ ਕਰਕੇ ਸਾਰੇ ਇਸ ਉਦਾਹਰਣ ਨੂੰ ਸਮਝ ਲਓਗੇ। ਬਜ਼ੁਰਗੋ ਜਵਾਬ ਦਿਓ ਕਿ ਤੁਸੀਂ ਪਲੀਜ਼ ਬੋਲ ਕੇ ਦੱਸਿਓ, ਸੋਕੇ ਦੀ ਮਾਰੀ ਖੇਤੀ ਦਾ ਕੀ ਇਲਾਜ ਹੈ ਭਲਾ? ਹਾਂਜੀ, ਪਾਣੀ ਦੇ ਦਿਓ,
ਤੇ ਪਾਣੀ ਦੀ ਮਾਰੀ ਖੇਤੀ ਦਾ ਇਲਾਜ ਹੈ ਕਿ ਆਮ ਲੋਕਾਂ ਦਾ ਇਲਾਜ ਹੈ ਬਾਣੀ ਦੀ ਸ਼ਰਨ ਚ ਆ ਗਏ ਭਲਾ ਹੋਜੂ ਤੇ ਜਿਹੜਾ ਮੇਰੇ ਵਰਗਿਆਂ ਨੂੰ ਪਾਣੀ ਪੜਨ ਦਾ ਹੰਕਾਰ ਹੋ ਗਿਆ ਉਹਨਾਂ ਦਾ ਇਲਾਜ ਹੈ ਕੋਈ ਦਿਓ ਜਵਾਬ ਜੀ ਉਹ ਤਾਂ ਫਿਰ ਜਵਾਬ ਮਿਲ ਗਿਆ ਸਿਰੇ ਵਾਲੇ ਹਸਪੀਟਲ ਤੋਂ ਮਿਲ ਗਿਆ ਜਵਾਬ ਵੀ ਹੁਣ ਤਾਂ ਘਰੇ ਸੇਵਾ ਕਰ ਲਓ ਹੁੰਦਾ ਨਾ ਕਈ ਵਾਰੀ ਉੱਥੇ ਇੰਡੀਆ ਚ ਆਪਣੀ ਪੰਜਾਬ ਚ ਪੰਜਾਬ ਚ ਆਪਣੀ ਜਦੋਂ PGI ਤੋਂ ਜਵਾਬ ਮਿਲਦੇ ਕਹਿੰਦੇ ਵੀ ਹੁਣ ਤਾਂ ਘਰੇ ਸੇਵਾ ਕਰ ਲਓ ਇਸ ਕਰਕੇ ਜੇ ਬਾਣੀ ਪੜ ਕੇ ਵੀ ਅੰਦਰ ਸੁਖ ਗੁਣ ਨਹੀਂ ਆਇਆ ਫਿਰ ਤਾਂ ਉਹ ਸ਼ਬਦ ਯਾਦ ਰੱਖੀਏ ਕਿਆ ਪੜ੍ਹੀ ਹੈ ਕਿਆ ਗੁਣੀ ਹੈ ਕਿਆ ਵੇਦ ਪੁਰਾਣਾ ਸੁਣੀਏ ਪੜ੍ਹੇ ਸੁਣੇ ਕਿਆ ਹੋਈ ਕੀ ਆਫਰਿਆ ਫਿਰ ਤੇਰਾ ਆਪਣਾ ਦਿਮਾਗ ਤੇਰਾ ਠੀਕ ਨਹੀਂ ਹੋਇਆ ਅਜੇ ਤੱਕ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੇ ਉਹ ਸੋਈ ਹਰ ਕਾ ਨਾਮ ਨਾ ਜਪ ਸੁਗਵਾਰਾ ਕਿਆ ਸੋਚੇ ਬਾਰੰਬਾਰ ਰਹਾਓ ਅੰਧਿਆਰੇ ਦੀਪਕ ਚਾਹੀਏ ਇੱਕ ਬਸਤ ਅਗੋਚਰ ਲਈ ਹੈ ਬਸਤ ਅਗੋਚਰ ਪਾਈ ਹੀ ਘੱਟ ਦੀਪਕ ਰਹਿਆ ਸਮਾਈ ਕਹਿ ਕਬੀਰ ਅਬ ਜਾਣਿਆ ਜਬ ਜਾਣਿਆ ਤੋ ਮਨ ਮਾਨਿਆ ਤੇ ਮਨ ਮਾਨੀ ਇਹ ਬੜਾ ਪੰਗਾ ਜੀ ਨੋਟ ਕਰੋ ਜੀ ਨੁਕਤਾ ਮਨ ਮਾਨੇ ਲੋਕ ਨਾ ਭਤੀਜਾ ਜੇ ਮਨ ਗੁਰੂ ਦੀ ਗੱਲ ਮੰਨਦਾ ਲੋਕ ਠੀਕ ਨਹੀਂ ਆਉਂਦੇ ਲੋਕ ਗੱਲਾਂ ਬਣਾਉਂਦੇ ਆ ਸੌ ਚੂਹਾ ਖਾ ਕੇ ਬਿੱਲੀ ਅੱਜ ਨੂੰ ਚੱਲੀ ਬਹੁਤ ਸਾਰੇ ਮੇਰੇ ਨੌਜਵਾਨ ਵੀਰ ਬੈਠੇ ਹੋਣਗੇ ਜੇ ਗੁਰਦੁਆਰਾ ਸਾਹਿਬ ਆਉਣ ਲੱਗ ਗਏ ਤੇ ਨਾਲ ਦੇ ਮਿੱਤਰ ਹੁਣ ਤੂੰ ਗੁਰਦੁਆਰਾ ਸਾਹਿਬ ਜਾ ਚੱਲੇ ਵੱਡਾ ਗਿਆਨੀ ਕਹਿੰਦੇ ਨੇ ਮਨ ਮਾਨੇ ਲੋਕ ਨਾ ਭਤੀਜਾ ਨਾ ਭਤੀਜਾ ਤੋ ਕਿਆ ਕੀਜੈ ਲੋਕਾਂ ਦਾ ਕੀ ਇਹਨਾਂ ਨੇ ਤਾਂ ਬੋਲੀ ਜਾਣਾ ਕੁਛ ਨਾ ਕੁਛ ਨਾਲ ਦੀ ਸ਼ਬਦ ਅੱਗੇ ਲਿਖ ਦਿੱਤਾ ਹਿਰਦੈ ਕਪਟ ਆ ਸਾਡੀ ਗੱਲ ਕੀਤੀ ਜੀ ਇੱਥੇ ਹਿਰਦੈ ਕਪਟ ਮੁੱਖ ਗਿਆਨੀ ਝੂਠੇ ਕਹਾਂ ਵਿਲੋ ਬਸਪਾਨੀ ਕਾਇਆ ਮਾਂਜਸ ਕੌਣ ਗੁਨਾ ਜੋ ਘੱਟ ਭੀਤਰ ਹੈ ਮਲਣਾ ਲੋਕੀ 68 ਤੀਰਥ ਨਹਾਈ ਕੌਰਾ ਪੰਤੋ ਨਾ ਜਾਈ ਕਹਿ ਕਬੀਰ ਵਿਚਾਰੀ ਭਵ ਸਾਗਰ ਤਾਰ ਮੁਰਾਰੀ ਸਾਡੀ ਗੱਲ ਵੀ ਆ ਗਈ ਇਸ ਲਈ ਹੰਕਾਰ ਭਾਵੇਂ ਵਿਦਵਤਾ ਦਾ ਹੈ ਕਿਸੇ ਕਿਸਮ ਦਾ ਹੰਕਾਰ ਹੈ ਗੁਰੂ ਪਾਤਸ਼ਾਹ ਕਹਿੰਦੇ ਨਹੀਂ ਕਰਨਾ ਨੋਟ ਕਰਿਓ ਪੰਚਮ ਪਾਤਸ਼ਾਹ ਦਾ ਪਾਵਨ ਬਚਨ ਸੁਖਮਨੀ ਸਾਹਿਬ ਦੇ ਅੰਦਰ ਵੀ ਤੁਸੀਂ ਪੜ੍ਹਦੇ ਹੋ ਉੱਥੇ ਵੇਖੋ ਗੁਰੂ ਸਾਹਿਬ ਕਿੰਨੇ ਸਾਫ ਲਫ਼ਜ਼ਾਂ ਚ ਕਹਿੰਦੇ ਨੇ ਜਿਸ ਕੈ ਅੰਤਰ ਰਾਜ ਅਭਿਮਾਨ ਬੇਨਤੀ ਕਰ ਰਹੇ ਗੁਰਦੁਆਰਾ ਸਾਹਿਬ ਕਿਵੇਂ ਆਉਣਾ ਹੰਕਾਰੀ ਬਣ ਕੇ ਨਹੀਂ ਆਉਣਾ ਸੀ ਕਹਿੰਦੇ ਨੇ ਜਿਸ ਕੈ ਅੰਤਰ ਰਾਜ ਅਭਿਮਾਨ ਰਾਜਨੀਤੀ ਮਾੜੀ ਨਹੀਂ ਰਾਜ ਅਭਿਮਾਨ ਦੀ ਗੱਲ ਹੋ ਰਹੀ ਹੈ ਜਿਹਨੂੰ ਅਭਿਮਾਨ ਹੋ ਗਿਆ ਤੇ ਉਹ ਕੀ ਬਣਿਆ ਜੀ ਸੋ ਨਰਕ ਪਾਤੀ ਹੋਵਤ ਸਵਾਨ ਕੀ ਬਣ ਗਿਆ ਨਰਕ ਦਾ ਸਵਾਨ ਕਿਹਨੂੰ ਕਹਿੰਦੇ ਥੋੜੇ ਥੋੜੇ ਅਰਥ ਬਜ਼ੁਰਗੋ ਤੁਹਾਨੂੰ ਵੀ ਕਰਨੇ ਪੈਣੇ ਨਾਲ ਨੌਜਵਾਨ ਵੀਰੋ ਕਿਉਂਕਿ ਸਾਰੇ ਕੰਮ ਆਪਾਂ ਨਹੀਂ ਕਰਨੇ ਹਾਂਜੀ ਸਵਾਨ ਕਿਹਨੂੰ ਕਹਿੰਦੇ ਆ ਕੱਲ ਨੂੰ ਕੋਈ ਇਤਰਾਜ਼ ਕਰੇ ਵੀ ਕੀ ਬੋਲ ਰਿਹਾ ਮੈਂ ਕਹੂੰਗਾ ਵੀ ਮੈਂ ਬਾਣੀ ਪੜ੍ਹੀ ਸੀ ਅਰਥ ਤੁਹਾਡੀ ਸੰਗਤ ਨੇ ਕੀਤੇ ਹੈ ਇਸ ਲਈ ਸਵਾਨ ਕਿਹਨੂੰ ਕਹਿੰਦੇ ਆ ਤੇ ਜਿਹੜਾ ਰਾਜਨੀਤੀ ਦਾ ਹੰਕਾਰ ਕਰਦਾ ਉਹ ਕੀ ਬਣ ਗਿਆ ਫਿਰ ਬਸ ਸਮਝ ਗਏ ਨਾ ਇਸ ਲਈ ਅੱਗੇ ਫਿਰ ਭਜਨ ਕੀ ਲਿਖਿਆ ਜੋ ਜਾਣੇ ਮੈਂ ਜੋਵਨ ਬੰਤ ਸੋ ਹੋਵਤ ਵਿਸਤਾ ਕਾ ਗੰਦ ਜਿਹੜਾ ਜ਼ੁਬਾਨੀ ਦੇ ਅੰਕਾਰ ਵਿੱਚ ਹੀ ਪਾਗਲ ਹੋ ਗਿਆ ਉਹਨੂੰ ਕੀ ਲਿਖਿਆ ਗੰਦਗੀ ਦਾ ਕੀੜਾ ਵਿਸਤਾ ਸਮਝ ਤੂੰ ਤੇ ਤੀਸਰਾ ਨੁਕਤਾ ਆਪਸ ਕੋ ਕਰਮ ਬੰਤ ਕਹਾਵੇ ਇੱਥੇ ਫੇਰ ਸਾਡੀ ਵਾਰੀ ਆ ਗਈ ਜਿਹੜੇ ਕਰਮ ਬੰਤ ਕਹਾਉਂਦਾ ਸੀ ਬਹੁਤ ਚੰਗਾ ਕਰ ਰਹੇ ਹਾਂ ਜੀ ਇਹ ਉਹ ਗੱਲਾਂ ਕਰਦੀ ਉਹਨਾਂ ਨੇ ਕੀ ਲਿਖਿਆ ਆਪਸ ਕੋ ਕਰਮ ਬੰਤ ਕਹਾਵੇ ਜਨਮ ਮਰਿਆ ਬਹੁ ਜੋਨ ਭਰਮਾਵਾ ਇੱਥੇ ਤਾਂ ਮੈਂ ਉੱਧਰ ਵੀ ਵੇਖਿਆ ਸੀ ਗੁਰਦੁਆਰਿਆਂ ਜਿੰਨੀਆਂ ਚੀਕੀਆਂ ਟੋਰਾਂਟੋ ਸਾਈਡ ਪੱਖੇ ਤੁਹਾਡੇ ਸਾਫ ਹੈ ਸਮਝ ਗਏ ਉਦਾਹਰਨਾਂ ਮੈਂ ਠੇਠ ਦੇਣੀ ਹੈ ਬਿਲਕੁਲ ਸੌਖੀਆਂ ਪੱਖੇ ਸਾਫ ਸਮਝ ਗਏ ਨਹੀਂ ਤਾਂ ਆਪਣੇ ਤਾਂ ਉੱਥੇ ਉਦਾਂ ਹੀ ਚੱਲਦਾ ਬਈ ਜੇ ਤਾਂ ਛੱਤ ਵਾਲਾ ਪੱਖਾ ਖਰੀਦ ਕੇ ਅਸੀਂ ਘਰੇ ਲਾਉਣਾ ਕੋਈ ਪੇਂਟਰ ਦੇ ਗਿਆ ਜੇ ਗੁਰਦੁਆਰਾ ਸਾਹਿਬ ਲਾਉਣਾ ਪੇਂਟਰ ਨੂੰ ਕਹਿੰਦਾ ਤਿੰਨੇ ਫਰਾਂ ਤੇ ਮੇਰਾ ਨਾਂ ਲਿਖ ਲਿਆ ਪੇਂਟਰ ਕਹਿੰਦਾ ਨਾਂ ਇੱਕ ਹੈ ਯਾਰ ਇੱਕੋ ਫਰ ਤੇ ਬਹੁਤ ਹੈ ਕਹਿੰਦਾ ਨਹੀਂ ਨਹੀਂ ਤੈਨੂੰ ਕੀ ਪਤਾ ਹੈ ਪੱਖੇ ਨੇ ਘੁੰਮਣਾ ਫਰ ਵਿੰਗਾ ਹੋ ਸਕਦਾ ਫਰ ਚ ਬਲ ਪੈ ਗਿਆ ਪ੍ਰਬੰਧਕਾਂ ਨੇ ਫਰ ਬਦਲ ਦੇਣਾ ਮੇਰਾ ਨਾਂ ਥੋੜਾ ਲਿਖਣਾ ਤਿੰਨਾਂ ਤੇ ਲਿਖ ਆਪਸ ਕੋ ਕਰਮਵੰਤ ਕਹਾਵੇ ਅੱਜ ਜਿਹੜੇ ਵੱਡੇ ਵੱਡੇ ਸਮਾਜ ਸੇਵੀ ਪਹੁੰਚਣ ਵਾਲੇ ਲੋਕ ਨਾ ਜਿਹਨਾਂ ਗਰੀਬਾਂ ਦਾ ਜਲੂਸ ਇਹ ਕਰਦੇ ਮੇਲਾ ਦਾ ਹੋਰ ਕੋਈ ਵੀ ਨਹੀਂ ਕਰਦਾ ਹੁਣ ਉੱਥੇ ਹੁਣ ਤਾਂ ਗਰਮੀ ਚੱਲਦੀ ਹੈ ਸਰਦੀਆਂ ਚ ਵੇਖੋ ਭਾਰਤੀ ਅਖਬਾਰਾਂ ਨੂੰ ਚੱਲ ਗਏ 10 ਬੰਦੇ ਇੱਕ ਗਰੀਬ ਆਦਮੀ ਨੂੰ ਰਜਾਈ ਦੇਣ ਲੱਗੇ ਪਿਆ ਉੱਥੇ ਖਬਰ ਸ਼ਬਦੀ ਰਜਾਈ ਦਾਨ ਕੀਤੀ ਰਜਾਈ ਇੰਨੀ ਭਾਰੀ ਹੋ ਗਈ ਹੁਣ ਦੇਖ ਲਓ 10 ਜਣੇ ਚੱਕੀ ਦਿੱਤੀ ਹੈ ਬਾਣੀ ਦੇ ਅਰਥ ਮੈਂ ਸੌਖੀਆਂ ਉਦਾਹਰਣਾਂ ਰਾਹੀਂ ਕਰ ਰਿਹਾ ਆਪਸ ਕੋ ਕਰਮ ਬੰਤ ਕਹਾਵੇ ਜਨਮ ਮਰੇ ਬਹੁ ਜੋਨ ਭਰਮਾਵੇ ਧਨ ਭੂਮਿਕਾ ਜੋ ਕਰੇ ਘੁਮਾਨ ਸੋ ਮੂਰਖ ਅੰਧਾ ਅਗਿਆਨ ਕਰ ਕਿਰਪਾ ਜਿਸ ਕੈ ਹਿਰਦੈ ਆ ਹਿਰਦੈ ਨੋਟ ਕਰਿਓ ਜੀ
कर कृपा जिसका हृदय गरीबी वसावे नानक इहां मुक्त आगा सुख पावे। के निम्रता का संबंध हिरदे नाल है, मूंह दी मिंड मिंड भी नहीं है। आम गलबात दे विच आपां मैं लफ्ज वरत रहे हैं भी मैं, जिवें तुसीं मैनूं पुछो भी किन्ने दिन कदा करनी, मैं कह दूंगा मैं 5 जुलाई तक इत्थे। कई बंदे सो मैं नहीं जी कहना, यह मैं नाल नहीं कुछ होण लग्या, वह मैं अंदर की भावना ईगो जिहड़ी है। मैं लफ्ज नहीं माड़ा, मैं लफ्ज तां बाणी च वरतिया। एक एक गल आप बाणी चो बाहर जाने नहीं, बाणी तो सिद्ध होनी है। नित पढ़ रहे तुसीं रहिराज साहिब दे विच, मैं मूर्ख की केत रहिराज साहिब च, मैं निर्गुणियारे को गुण नाही। मैं जे मैं लफ्ज माड़ा हुंदा ते गुरु जी दास मूर्ख इत्थे लिखदे, दास निर्गुणियारे। फिर आप अपनी पंक्ति मैं मूर्ख की केतक बात है, बाणी चो स्पष्ट हो गया मैं लफ्ज नहीं माड़ा जो शब्दावली च वरतदे आ। यह मैं जी बर्बाद कर दी है साढ़े जीवनों अंदर की ईगो है। नोट करियो कृपा करके। इसलिए गुरु प्यार वाली साध संगत एक यह रबी निजम है। जिस बंदे ने शरीर विच रहिंदिया अपनी होंद नू बनाउण दा जतन किया, समा पा के उहदी होंद मिट गई। जिन्हें शरीर विच रहिंदिया अपनी होंद मिटा ली, उहदी होंद सिधी वी रही। पक्का ही रबी ने जी इतिहासक घटना राही स्पष्ट करते हैं। शॉर्ट में ही बेनती करा, गुरु कलगीधर पातशाह दरबार के कीर्तन हो रहा, रागी सिंह कीर्तन कर रहे थे। कबीर तू तू करता तू हुआ शब्द की समाप्ति तो बाद मेरे कलगीधर पातशाह सिंघां नूं पुछदे, भाई कबीर जी मौके राजा कौन सी? सारे सिख चुप कर गए। अचन चेती पुछ लिया पातशाह, कहते महाराज सानू तो नहीं पता, पर यह सवाल तुम अचनचेत अज किवें करता? कोई ना कोई ज्ञान बख्शना सानू इस बहाने। पातशाह कहते आप कबीर जी महाराज का वचन पढ़ रहे थे, वचन पढ़ते हैं सुनते हैं मन के ख्याल जहा बन गया, भाव है समझाना चाहते हैं। भाई जदों भगत कबीर जी शरीरक तौर पर विचरते हैं उदों तो उन्होंने कोई इन्नी गल नहीं सुनता होना। गल तो की सुननी है, लोकी उन्होंने मजाक का पात्र बनाते। अज भी कोई बंदा चज की गल करे ना, लोग मजाक की गल करते। कोई भी तुम भला काम कर दो, वो फिर कुछ बंदे होंगे ही समाज। इसलिए बल्कि वो आप दसते कबीर जी, कबीर मेरी जात को सब को हसने हार। लोग हसते हैं तो जेड़ा उस मौके का राजा वैसे सिकंदर लोधी सी, ओदी जवान तो निकली हुई हर एक आवाज उस मौके कानून बन जाती है। देखो किड्डी होंद उस मौके उस बंदे दी। पर समा की आया, कबीर जी ने शरीर विच रहिंदे अपनी होंद नूं मिटा लिया, ते अज वड्डे वड्डे महाराजे उन्हां दे चरणां ते नतमस्तक होंदे आ माण महसूस करदे आ। उस राजे दा कोई नाम नहीं जानदा, जे जानदे भी आ थोड़ा हिस्टरी पढ़न वाले, उस अदब नाल असी सिकंदर लोधी जी कहिंदे, जिस अदब नाल भगत कबीर जी महाराज कहिंदे। इसलिए रबी निजमी है पक्के पास। उत्थे गुरु अर्जन साहिब पातशाह आपां नूं ही समझा रहे हैं, होमे करके ये खलारा खिलर रहा, मित्रं तजंत सत्रं दृढ़ंत अनक माया वस्तीरने, आवंत जावंत थाकंत जिया दुख सुख बहु भोगने। होमे के अधीन ही बंदा आंदा जमण मरण के पिया हो, दुख सुख भोग रहा है। एक तो मौत तो बाद जन्म मरण की गल चलती है, शरीर में रेंदे ही नित जमी मरी जा रहे हैं, पर शरीर च रेंदे ही नित नित जन्म हो रहा अपना। सौखा जहा सवाल फिर करा थोड़े लिए, किवें असी शरीर में रेंदे हाँ जन्म मरण च पे आने। तुसी दो लत्त वाले खोते वेखे इत्थे कनेडा च? जवाब दे जो देखे नहीं। मैं इंडिया च आया, तुसी कहना उत्थे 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 भी भरिया, मैं इत्थे भी और लगे। गुरबाणी चो मुक्त हर गल करनी आप बाणी चो, कोलों कुछ नहीं। की कहिंदे गुरु साहिब? नानक ते नर असल खर। खर किनू कहिंदे दसो जी, बोलो। खोते नूं असल असली। नानक ते नर असल खर,
ਜੇ ਬਿਨ ਗੁਣ ਗਰਭ ਕਰੰਤ ਜਿਹੜਾ ਬਿਨਾਂ ਗੁਣਾਂ ਤੋਂ ਮਾਣ ਕਰੀ ਜਾਂਦਾ ਦੱਸੋ ਫਿਰ ਉਹ ਕੀ ਬਣ ਗਿਆ ਅਸਲੀ ਜੀ ਨਹੀਂ ਕਰਦਾ ਕਹਿਣ ਨੂੰ ਕੀ ਬਣਿਆ ਅਸਲੀ ਹਾਂਜੀ ਉਹਦੇ ਚ ਮੈਂ ਵੀ ਸ਼ਾਮਿਲ ਹੋ ਸਕਦਾ ਜਿਹੜਾ ਬਿਨਾਂ ਗੁਣਾਂ ਤੋਂ ਮਾਣ ਕਰਦਾ ਉਹਨੂੰ ਗੁਰੂ ਨਾਨਕ ਸਾਹਿਬ ਅਸਲੀ ਖੋਤਾ ਕਹਿੰਦੇ ਆ ਕਹਿੰਦੇ ਚਾਰ ਲੱਤਾਂ ਨੇ ਤਾਂ ਫਿਰ ਇਹਦਾ ਮਤਲਬ ਜੇ ਇਹ ਅਸਲੀ ਹੈ ਤਾਂ ਉਹ ਤਾਂ ਉਦਾਂ ਹੀ ਹੈ ਵੀ ਉਹਦਾ ਖੋਤਾ ਖੋਤਾ ਹੀ ਹੈ ਚੱਲ ਖੋਤਾ ਤਾਂ ਖੋਤਾ ਹੀ ਹੋਣਾ ਉਹਦਾ ਅਫਸੋਸ ਨਹੀਂ ਗੱਲ ਤਾਂ ਇਹ ਵੀ ਬੰਦਾ ਬਣ ਕੇ ਤੂੰ ਖੋਤਾ ਕਿਉਂ ਬਣਿਆ ਫਿਰਦਾ ਹੈ ਅਫਸੋਸ ਤਾਂ ਇਸ ਗੱਲ ਦਾ ਖੋਤੇ ਨੇ ਤਾਂ ਖੋਤਿਆਂ ਦੇ ਕੰਮ ਕਰਨੇ ਹੀ ਨਹੀਂ ਜਦੋਂ ਉਹਨੂੰ ਜਨਮੀ ਖੋਤੇ ਦਾ ਮਿਲਿਆ ਮਸਲਾ ਤਾਂ ਇਸ ਗੱਲ ਦਾ ਵੀ ਤੂੰ ਤਾਂ ਬੰਦਾ ਹੈ ਤੇ ਤੂੰ ਖੋਤਿਆਂ ਦੇ ਕੰਮ ਕਿਉਂ ਕਰਦੇ ਲਿਖਿਆ ਹੋਰ ਵੇਖ ਲੈਂਦੇ ਆਪਾਂ ਏਕ ਭਗਤ ਭਗਵਾਨ ਜੇ ਪ੍ਰਾਣੀ ਕਹਿ ਨਾਹੇ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਜਿਹੜਾ ਇੱਕ ਪਰਮਾਤਮਾ ਦੀ ਯਾਦ ਤੋਂ ਟੁੱਟਿਆ ਉਹਨੂੰ ਕਹਿੰਦੇ ਜੈਸੇ ਸੂਕਰ ਕਿਹਨੂੰ ਕਹਿੰਦੇ ਸੂਕਰ ਹਾਂਜੀ ਭੈਣੋ ਤੁਸੀਂ ਸਮਝੀ ਜਾ ਰਹੇ ਹੋ ਹਾਂਜੀ ਸੱਚੀ ਮੁੱਚੀ ਇੱਥੇ ਬੈਠੇ ਸੁਰਤ ਕਿਤੇ ਸਰੀਰਾਂ ਚ ਤਾਂ ਨਹੀਂ ਫਿਰਦੀ ਬੜੇ ਧਿਆਨ ਨਾਲ ਬੈਠ ਜੈਸੇ ਸੂਕਰ ਸੂਕਰ ਕਿਹਨੂੰ ਕਹਿੰਦੇ ਨੇ ਅਰਥ ਤੁਸੀਂ ਕਰੀ ਜਾਓ ਨਾ ਫਿਰ ਸੂਰ ਨੂੰ ਤੇ ਸਵਾਨ ਕਿਹਨੂੰ ਕਹਿੰਦੇ ਜੀ ਕੁੱਤੇ ਨੂੰ ਜਿਹੜਾ ਇੱਕ ਪਰਮਾਤਮਾ ਯਾਦ ਤੋਂ ਟੁੱਟਿਆ ਤੂੰ ਬੰਦਾ ਕਿੱਥੋਂ ਬਣਿਆ ਫਿਰਦਾ ਫਿਰ ਦੱਸ ਦੋ ਕੌਣ ਆਉਂਦਾ ਕਹਿੰਦੇ ਨੇ ਬੰਦੀ ਅੰਦਰ ਸਿਫਤ ਕਰਾਏ ਤਾਂ ਤੋ ਕਹੀਏ ਬੰਦਾ ਗੁਰੂ ਦੀ ਦਿੱਤੀ ਮਰਿਆਦਾ ਮੁਤਾਬਕ ਜ਼ਿੰਦਗੀ ਜਿਉਂਦੇ ਆ ਇੱਕ ਪਰਮਾਤਮਾ ਦੀ ਯਾਦ ਚ ਜੁੜਿਆ ਉਹ ਬੰਦਾ ਹੈ ਲੱਭਣੇ ਔਖੇ ਹੋ ਜਾਣੇ ਨੇ ਆਪਾਂ ਇਸ ਲਈ ਮਤਲਬ ਸਰੀਰ ਵਿੱਚ ਰਹਿੰਦੇ ਅਸੀਂ ਜਨਮ ਮਰਨ ਵਿੱਚ ਪਏ ਰਹਿੰਦੇ ਸਰੀਰ ਵਿੱਚ ਰਹਿੰਦੇ ਪਾਤਸ਼ਾਹ ਜੋ ਬਾਣੀ ਚ ਕਿਹਾ ਨਾ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਮੁਹਤਾਤ ਵਿੱਚ ਵੇਖ ਲਓ ਸਾਡੀਆਂ ਹਰਕਤਾਂ ਜੇ ਗੁਰੂ ਦੇ ਗਿਆਨ ਤੋਂ ਜਿਹੜੇ ਵੀ ਟੁੱਟੇ ਪਸ਼ੂਆਂ ਵਾਲੀਆਂ ਹਰਕਤਾਂ ਡਿਟੇਲ ਚ ਵਿਆਖਿਆ ਆਪਾਂ ਅਗਲੇ ਦਿਨ ਸਮਝਾਂਗੇ ਇਸ ਲਈ ਆਵੰਤ ਜਾਵੰਤ ਥਕੰਤ ਜੀ ਆ ਦੁੱਖ ਸੁੱਖ ਬਹੁਤ ਭੋਗਣਾ ਸਰੀਰ ਚ ਰਹਿੰਦੇ ਹੀ ਅਸੀਂ ਹਉਮੈ ਹੋਣ ਕਰਕੇ ਫਸੇ ਹੋਏ ਹਾਂ ਆਵਾਗਮਨ ਦੇ ਵਿੱਚ ਭਰਮ ਭਿਆਨ ਉਦਿਆਨ ਰਮਣਨ ਮਹਾਵਿਤ ਅਸਾਧ ਰੂਪ ਨੇ ਆਹ ਜਿਹੜੀ ਪੰਕਤੀ ਹੈ ਬਹੁਤ ਜ਼ਿਆਦਾ ਧਿਆਨ ਨਾਲ ਸਮਝਿਓ ਬਾਣੀ ਦਾ ਇੱਕ ਇੱਕ ਨੁਕਤਾ ਸਮਝਣ ਵਾਲਾ ਹੈ ਪਰ ਕਈ ਵਾਰੀ ਕੀ ਹੁੰਦਾ ਵੀ ਗੁਰਬਾਣੀ ਦੀਆਂ ਕੁਝ ਐਸੀਆਂ ਪੰਕਤੀਆਂ ਜਿਹੜੀਆਂ ਛੇਤੀ ਛੇਤੀ ਪਤਾ ਨਹੀਂ ਲੱਗਦਾ ਇਹਦੇ ਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਬਈ ਹੰਕਾਰੀ ਬੰਦਾ ਪਖੰਡ ਦੀ ਸਪੋਰਟ ਕਰਦਾ ਸਿੱਧੇ ਲਫ਼ਜ਼ਾਂ ਚ ਜਿਹੜਾ ਹੰਕਾਰੀ ਹੈ ਉਹ ਵਹਿਮਾਂ ਭਰਮਾਂ ਦੇ ਭਿਆਨਕ ਜੰਗਲਾਂ ਦੇ ਵਿੱਚ ਫਸਿਆ ਹੋਇਆ ਭਰਮ ਭਿਆਨ ਉਦਿਆਨ ਰਮਣਮ ਮਹਾਵਿਕਟ ਅਸਾਧ ਰੋਗਣੇ ਅੱਜ ਤੱਕ ਆਪਾਂ ਇਹ ਤਾਂ ਆਮ ਹੀ ਸੁਣਿਆ ਵੀ ਜਿਹਨੂੰ ਗਿਆਨ ਨਹੀਂ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦਾ ਪਰ ਇੱਥੇ ਗੁਰੂ ਜੀ ਹੰਕਾਰੀ ਦੀ ਗੱਲ ਕਰ ਰਹੇ ਨੇ ਅਗਿਆਨੀ ਦੀ ਗੱਲ ਨਹੀਂ ਕਰ ਰਹੇ ਮਤਲਬ ਜਿਹਨੂੰ ਪਤਾ ਵੀ ਹੈ ਵੀ ਇਹ ਕੰਮ ਗਲਤ ਹੈ ਪਰ ਫਿਰ ਵੀ ਕਰ ਰਿਹਾ ਮੈਂ ਬਹੁਤ ਯਤਨ ਕੀਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਈ ਟੀਕਿਆਂ ਵਿੱਚੋਂ ਕੀ ਗੱਲ ਨਹੀਂ ਸਮਝ ਆਈ ਮੇਰੇ ਤਾਂ ਆਪ ਨਹੀਂ ਪਤਾ ਲੱਗਿਆ ਪਰ ਸਮਾਜ ਦੇ ਵਿੱਚ ਕੁਝ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਵੀ ਗੁਰਬਾਣੀ ਦੀ ਵਿਆਖਿਆ ਤੁਹਾਨੂੰ ਸਪਸ਼ਟ ਹੋ ਜਾਂਦੀ ਵੀ ਆਹ ਜਿਹੜੀ ਬਾਣੀ ਦੀ ਪੰਕਤੀ ਆ ਗੱਲ ਅੱਜ ਬਣੀ ਹੈ ਬਾਣੀ ਤਾਂ 100% ਸੱਚ ਹੈ ਪਰ ਇਹ ਜ਼ਰੂਰੀ ਨਹੀਂ ਵੀ ਉਸ ਸਰਵਗ ਦੀ ਗੱਲ ਇਸ ਅਲਪਗ ਨੂੰ ਯਕਦਮ ਸਮਝ ਆ ਜੇ ਨਾ ਇਹ ਮੈਂ ਤੁਹਾਨੂੰ ਵਰਤੀ ਹੋਈ ਘਟਨਾ ਜ਼ਰੂਰ ਦੱਸਾਂਗਾ ਗੱਲ ਵਰਤੀ ਹੋਈ ਹੈ ਪਰ ਇਹ ਵਿਆਖਿਆ ਵਿੱਚ ਬੜੀ ਸਹਾਇਕ ਹੈ ਸਮਝ ਆ ਜਾਵੇ ਆਪਣੀ ਅੱਜ ਕੱਲ੍ਹ ਤੁਹਾਨੂੰ ਪਤਾ ਉੱਥੇ ਪੰਜਾਬ ਦੇ ਪਿੰਡਾਂ ਵਿੱਚ ਜਗ੍ਹਾ ਬਹੁਤ ਬਣ ਰਹੀਆਂ ਨੇ ਪੀਰਾਂ ਫਕੀਰਾਂ ਦੀਆਂ ਹੋਰ ਸਾਰੀਆਂ ਕਬਰਾਂ ਚੰਡਾ ਖੱਡਾਂ ਇੱਥੇ ਕਿਵੇਂ ਕੰਮ ਹੈ ਨੀ ਹਾਂਜੀ ਕਿਉਂ ਬਜ਼ੁਰਗੋ ਮੈਂ ਇਹਨੂੰ ਵੀ ਡੇਢ ਮਹੀਨਾ ਹੋ ਗਿਆ ਇਹਨੂੰ ਮੈਂ ਸਾਰਾ ਪਤਾ ਕਰ ਲਿਆ ਕਿੰਨੇ ਸਾਡੇ ਭੈਣ ਭਰਾ ਉਹ ਪਿੰਡਾਂ ਵਾਲੀਆਂ ਸਮਾਧਾਂ ਚੋਂ ਵੀ ਇੱਕ ਇੱਕ ਇੱਟ ਚੱਕ ਲਏ ਘਰੇ ਬਾਕੀ ਦੀਆਂ ਇੱਟਾਂ ਘਰੇ ਰਲਾਈਆਂ ਹੋਣਾ ਕਿਸ ਕਿਸ ਦੇ ਘਰੇ ਬਾਕੀ ਦੇ ਘਰੇ ਮੈਂ ਕਿਹਾ ਆਹ ਕੀ ਇੱਥੇ ਵੀ ਪਾਤਾ ਗੰਦ ਇੱਕ ਸੱਜਣ ਨੂੰ ਮੈਂ ਮਿਲੇ ਉਹ ਕਹਿੰਦਾ ਭਾਈ ਸਾਹਿਬ ਨੇ ਐਂ ਨਹੀਂ ਕਹੀ ਦਾ ਇਹ ਤਾਂ ਮੈਂ ਪੂਰੀ ਮਰਿਆਦਾ ਨਾਲ ਬਣਾਈ ਹੈ ਸਮਾਧ ਮੈਂ ਕਿਹਾ ਮਰਿਆਦਾ ਨਾਲ ਸਮਾਧ ਕਹਿੰਦਾ ਐਂ ਨਹੀਂ ਬਣਾਈ ਇੱਕ ਇੱਟ ਤਾਂ ਕਮਲਪੁਣੇ ਦਾ ਸਰੀਰ ਲਾਇਆ ਕਹਿੰਦਾ ਇੱਕ ਇੱਟ ਤਾਂ ਮੈਂ ਉੱਥੋਂ ਲਿਆ ਪਿੰਡੋਂ ਜਾ ਕੇ ਮੈਂ ਕਿਹਾ ਬਾਬਾ ਤੁਹਾਡਾ ਸਪਰਿੰਗ ਹੈ ਜਿਹੜਾ ਜਹਾਜ਼ ਚ ਬੈਠਣ ਲੱਗੇ ਇੱਕ ਇੱਟ ਦੀ ਬਹਿ ਗਿਆ ਫਿਰ ਕੋਈ ਪਾਸਪੋਰਟ ਬਣਾਇਆ ਬਾਬੇ ਦਾ ਵੀਜ਼ਾ ਲਵਾਇਆ ਟਿਕਟ ਲਈ ਬਾਬਾ ਜਲਦੀ ਤੁਰਿਆ ਫਿਰਦਾ ਤੇ ਆਪਾਂ ਨੂੰ ਇਮਾਨਦਾਰ ਕਿਵੇਂ ਬਣਾ ਦੂਗਾ
ਤੇ ਵਿਅੰਗ ਦੇ ਰੂਪ ਚ ਗੱਲ ਕੀਤੀ ਹੈ। ਚਲੋ ਮੈਂ ਬੇਨਤੀ ਕਰ ਰਿਹਾ ਸੀ ਜਿਹੜੀ ਨੁਕਤੇ ਨੂੰ ਆਪਾਂ ਸਮਝਣ। ਗੁਰੂ ਪਿਆਰ ਵਾਲੀ ਸਾਹ ਸਿੰਘ ਨੋਟ ਕਰਿਓ ਕਿਰਪਾ ਕਰਕੇ। ਇੱਕ ਗੱਲ ਇਹ ਵੀ ਅੱਜ ਹੀ ਕਹਿ ਦਿੰਦਾ ਪਹਿਲੇ ਦਿਨ ਵੀ, ਕੰਟਰੀ ਬਦਲਣ ਨਾਲ ਅਕਲ ਨਹੀਂ ਆਉਂਦੀ। ਆ ਪ੍ਰਚਾਰਕ ਬਹੁਤੇ ਸਾਡੇ ਜਿਹੜੇ ਤੁਹਾਨੂੰ ਹਵਾ ਦਿੰਦੇ ਫੋਕੀ। ਮੈਨੂੰ ਕਈ ਵੀਰ ਉੱਥੇ ਮਿਲੇ ਕਹਿੰਦੇ ਭਾਈ ਸਾਹਿਬ ਤੁਸੀਂ ਪਹਿਲੇ ਬੰਦੇ ਐਂ ਕਹੀ ਜਾਂਦੇ ਹੋ ਵੀ ਇੱਥੇ ਆ ਕੋਈ ਗੱਲਬਾਤ ਸਿੱਖੀ ਵਾਲੀ ਘੱਟ ਹੈ ਘੱਟ ਹੈ, ਨਹੀਂ ਸਾਨੂੰ ਤਾਂ ਕਹਿੰਦੇ ਇੱਥੇ ਪੂਰੀ ਚੜ੍ਹਦੀ ਕਲਾ। ਉਹ ਮੈਂ ਕਿਹਾ ਜਿਹੜਾ ਤੁਸੀਂ ਡਾਲਰ ਦਿੰਦੇ ਹੋ ਇਹਦਾ 53 ਬਣਦੇ ਉੱਧਰ ਲੈ, ਇਹੀ ਚੜ੍ਹਦੀ ਕਲਾ, ਬਾਕੀ ਠੀਕ ਠਾਕ ਹੈ, ਇਹੀ ਹੈ। ਮਤਲਬ ਕੀ ਹੈ ਵੀ ਅਸੀਂ ਸਿੱਖੀ ਵਾਲੇ ਪਾਸਿਓਂ ਕੀ ਹਾਂ, ਉਹ ਵੇਖਣਾ ਤਾਂ ਉਹ ਹੁੰਦਾ। ਇਸ ਲਈ ਗੁਰੂ ਪਿਆਰ ਵਾਲੀ ਸਾਹ ਸਿੰਘ ਨੋਟ ਕਰਿਓ ਕਿਰਪਾ ਕਰਕੇ। ਬੇਨਤੀ ਕਰਨ ਲੱਗਿਆ ਸੀ, ਵਰਤੀ ਹੋਈ ਗੱਲ ਹੈ, ਸ਼ੋਰਟ ਵਿੱਚ ਹੀ ਦੱਸਾਂ। ਉੱਥੇ ਜਗ੍ਹਾ ਬਹੁਤ ਬਣੀਆਂ ਨੇ, ਪਤਾ ਲੱਗੇ ਵੀ ਹੰਕਾਰੀ ਬੰਦਾ ਕਿਵੇਂ ਪਖੰਡ ਦੀ ਸਪੋਰਟ ਕਰਦਾ ਹੈ। ਕਿਸੇ ਪਿੰਡ ਦਾ ਪਖੰਡ ਵਾਲੀ ਜਗ੍ਹਾ ਦਾ ਪ੍ਰਧਾਨ ਮੈਨੂੰ ਮਿਲਿਆ, ਪਖੰਡ ਵਾਲੀ ਜਗ੍ਹਾ ਦਾ, ਤੇ ਮੈਂ ਉਸ ਜਗ੍ਹਾ ਦੀ ਹਿਸਟਰੀ ਲੱਗ ਗਿਆ ਦੱਸਣ ਵੀ ਤਾਂ ਬਕਵਾਸ ਹੈ ਝੂਠ ਹੈ। ਉਹ ਅੱਗੋਂ ਹੱਸਣ ਲੱਗ ਗਿਆ, ਕਹਿੰਦਾ ਭਾਈ ਸਾਹਿਬ ਮੈਨੂੰ ਤਾਂ ਇਹ ਮਤਾਂ ਤੁਸੀਂ ਤਾਂ ਦਿਓ ਜੇ ਮੈਨੂੰ ਪਤਾ ਨਾ ਹੋਵੇ, ਮੈਨੂੰ ਤਾਂ ਆਪ ਪਤਾ ਵੀ ਇਹ ਬਕਵਾਸ ਹੈ, ਕੋਈ ਗੱਲ ਨਹੀਂ ਬਾਤ ਨਹੀਂ। ਉਹ ਪ੍ਰਧਾਨ ਉੱਥੋਂ ਦਾ, ਮੈਂ ਕਿਹਾ ਯਾਰ ਹਰ ਸਾਲ ਤੁਸੀਂ ਮੇਲਾ ਲਾਉਂਦੇ ਹੋ ਤੇ ਤੂੰ ਇੱਥੇ ਦਾ ਪ੍ਰਧਾਨ ਹੈ ਫਿਰ। ਉਹ ਕਹਿੰਦਾ ਜੀ ਮੈਂ ਪ੍ਰਧਾਨਗੀ ਤਾਂ ਅੱਜ ਹੀ ਛੱਡ ਦਿੰਦਾ, ਪ੍ਰਧਾਨਗੀ ਅੱਜ ਹੀ ਛੱਡ ਦਿੰਦਾ ਮੈਂ। ਮੈਨੂੰ ਸੋਚਿਆ ਵੀ ਬੜੀ ਛੇਤੀ ਇਹਨੇ ਗੱਲ ਕਬੂਲ ਕਰੀ ਹੈ। ਮੈਨੂੰ ਕਹਿੰਦਾ ਪਰ ਜ਼ਿੰਮੇਵਾਰੀ ਤੁਸੀਂ ਲਓ। ਮੈਂ ਉਹਦੀ ਇੰਨੀ ਕੁ ਗੱਲਬਾਤ ਤੋਂ ਅੰਦਾਜ਼ਾ ਪਤਾ ਕੀ ਲਾਇਆ, ਮੈਨੂੰ ਅੰਦਾਜ਼ਾ ਇਹ ਲੱਗਿਆ ਕਿ ਵੀ ਸ਼ਾਇਦ ਇਹ ਪਹਿਲਾਂ ਪਖੰਡ 'ਚ ਜੁੜਿਆ ਹੋਊਗਾ, ਪ੍ਰਧਾਨ ਬਣਾ ਤਾ ਹੁਣ ਛੱਡਦਾ ਹੋਊ ਪਿੰਡ ਦੇ, ਕਹਿੰਦੇ ਨਹੀਂ ਤੂੰ ਰੱਖਣਾ। ਪਰ ਉਹ ਸਮੱਸਿਆ ਹੋਰ ਸੀ, ਸੁਣ ਲਓ। ਮੈਨੂੰ ਕਹਿੰਦਾ ਇਹ ਪਖੰਡ ਵਾਲੀ ਜਗ੍ਹਾ ਦੀ ਪ੍ਰਧਾਨਗੀ ਤਾਂ ਮੈਂ ਛੱਡ ਦਿੰਦਾ, ਗੁਰਦੁਆਰੇ ਦੀ ਪ੍ਰਧਾਨਗੀ ਦਵਾਉਂਦੇ ਹੋ? ਮੈਂ ਤਾਂ ਫਿਰ ਹੱਥ ਬੰਨ ਲਈ, ਮੈਂ ਸਾਡੇ ਤਾਂ ਆਪ ਸੀਟਾਂ ਪਹਿਲੀ ਫੁੱਲ ਨੇ। ਇਸ ਕਰਕੇ ਭਾਵ ਕੀ ਹੈ, ਵੇਖੋ ਹੰਕਾਰੀ ਬੰਦਾ ਜਿਹੜਾ ਹੈ ਉਹ ਪਖੰਡ ਦੀ ਸਪੋਰਟ ਕਰ ਰਿਹਾ ਹੈ। ਇਹ ਕੁਛ ਨਹੀਂ ਹੁੰਦਾ, ਇੱਧਰ ਚੌਧਰ ਤਾਂ ਬਣੀ। ਆਹ ਹੰਕਾਰ ਦੇ ਕੀੜਿਆਂ ਨੇ ਸਾਡੇ ਆਪਦੇ ਬੰਦੇ ਨੂੰ RSS ਦੇ ਏਜੰਟ ਬਣਾ ਤਾ। ਮਜ਼ਹਬ ਕੋਈ ਮਾੜਾ ਨਹੀਂ ਹੈ, ਕਹਿੰਦੇ ਭੁਲੇਖਾ ਖਾ ਜਾਓ ਵੀ ਮੈਂ ਕਿਸੇ ਮਜ਼ਹਬ ਦੇ ਖਿਲਾਫ ਬੋਲ ਰਿਹਾ। ਕੁਛ ਮਜ਼ਹਬਾਂ ਦੇ ਵਿੱਚ ਕੁਛ ਕੱਟੜ ਪ੍ਰਸਤ ਜਿਹੜੇ ਬੰਦੇ ਹੁੰਦੇ ਨੇ ਜਿਹੜੇ ਉਹਨਾਂ ਮਜ਼ਹਬਾਂ ਨੂੰ ਬਦਨਾਮ ਕਰਦੇ, ਏਦਾਂ ਦੀ ਇੱਕ ਧਿਰ RSS ਹੈ ਜਿਹਦੇ ਖਤਰਨਾਕ ਜਿਹੜੇ ਰਿਜ਼ਲਟ ਨੇ ਬਹੁਤ, ਉਹਨਾਂ ਨੇ ਉਸ ਲੈਵਲ ਦੀਆਂ ਗੱਲਾਂ ਉਹ ਇੱਥੇ ਨਹੀਂ ਕਹਿਣੀਆਂ ਬਣਦੀਆਂ। ਸਾਡੇ ਤਾਂ ਜੜ੍ਹਾਂ 'ਚ ਦਾਤੀ ਪੈ ਚੁੱਕੀ ਹੈ। ਪਰ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, RSS ਇੱਕੋ ਮਿੰਟ ਦੱਸ ਦਿਆਂ, ਜਿਹੜੇ ਕਿ ਘੱਟ ਗਿਣਤੀਆਂ ਦੀਆਂ ਬੀਬੀਆਂ ਵਾਸਤੇ ਇਹੋ ਜਿਹੇ ਟੀਕਿਆਂ ਦਾ ਪ੍ਰਬੰਧ ਹੋ ਰਿਹਾ। 2001 ਦੀ ਚਿੱਠੀ ਤੁਸੀਂ ਸੁਣੀ ਹੋਣੀ, ਵਟਸਐਪ 'ਤੇ ਕਈ ਵੀਰਾਂ ਨੇ ਸੁਣੀ ਹੈ, ਬੋਲੀ ਸੀ ਮੈਂ ਪਿੱਛੇ ਜੇ ਪਾਈ ਹੈ 6 ਮਹੀਨੇ ਹੋ। RSS ਉਹ ਗਰੁੱਪ ਜਿਹੜਾ ਕਹਿੰਦਾ ਕਿ ਮੁਸਲਮਾਨ ਸਿੱਖ ਅਤੇ ਘੱਟ ਗਿਣਤੀਆਂ ਦੀਆਂ ਬੀਬੀਆਂ ਵਾਸਤੇ ਇਹੋ ਜਿਹੇ ਟੀਕਿਆਂ ਦਾ ਪ੍ਰਬੰਧ ਕਰੋ, ਇਹਨਾਂ ਦੀ ਕੁੱਖੋਂ ਜੰਮਣ ਵਾਲੇ ਜਵਾਕ ਵੀ ਅਪਾਹਜ ਪੈਦਾ ਹੋਣ। ਪਰ ਹੋਮੇ ਵਾਲੇ ਕੀੜੇ ਸਾਡੇ ਬੰਦਿਆਂ ਨੂੰ ਉਸ ਗਰੁੱਪ ਦੇ ਮੈਂਬਰ ਬਣਾ ਰਹੇ ਨੇ। ਕਹਿੰਦੇ ਯਾਰ ਕੁਛ ਨਹੀਂ ਹੁੰਦਾ, ਮੈਂਬਰਸ਼ਿਪ ਤਾਂ ਮਿਲ ਗਈ, ਕਿਸੇ ਜਥੇਬੰਦੀ 'ਚ ਤਾਂ ਹੋਏ ਸ਼ਾਮਲ, ਭਾਵੇਂ ਜਿਹੜੀ 'ਚ ਮਰਜ਼ੀ ਹੋਵੇ। ਹੁਣ ਵੇਖੋ ਗੁਰੂ ਸਾਹਿਬ ਜਿਹੜੀ ਗੱਲ ਕਹਿੰਦੇ ਨੇ ਕਿ ਭ੍ਰਮ ਭਿਆਨ ਉਦਿਆਨ ਰਮਣ ਮਹਾਵਿਕਤ ਅਸਾਜ ਰੋਗਣ ਹੈ, ਇਹ ਬੜੀ ਖਤਰਨਾਕ ਬਿਮਾਰੀ ਹੈ। ਬੰਦਾ ਗਲਤ ਦੀ ਸਪੋਰਟ ਵੀ ਕਰੀ ਜਾਂਦਾ, ਚਲੋ ਆਪਣੀ ਹੋਮੈ ਨੂੰ ਪੱਠੇ ਪਾਉਣ ਵਾਸਤੇ ਆਪਣੀ ਚੌਧਰ ਤਾਂ ਚੱਲ ਰਹੀ, ਕਿਸੇ ਪਾਸੇ ਹੋਵੇ ਇੱਦਾਂ ਹੀ ਵਾਪਰ ਰਿਹਾ। ਤੇ ਇਹਦਾ ਇਲਾਜ ਕਿਹਦੇ ਕੋਲ ਹੈ? ਇਸ ਹੰਕਾਰ ਦਾ ਇਲਾਜ, ਜਿਹੜੀ ਬੜੀ ਖਤਰਨਾਕ ਬਿਮਾਰੀ ਹੈ ਸਾਨੂੰ ਗੁਰੂ ਸਾਹਿਬ ਦੱਸਦੇ ਨੇ, ਵੈਦਿਅਮ ਪਾਰ ਬ੍ਰਹਮ ਪਰਮੇਸ਼ਵਰ ਅਰਾਧ ਨਾਨਕ ਹਰ ਹਰ ਹਰੇ। ਹੰਕਾਰ ਦੀ ਦਵਾਈ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਜੀ ਦੇ ਕੋਲ ਹੀ ਹੈ। ਕਹਿੰਦੇ ਨੇ ਉਹਦੀ ਯਾਦ ਵਿੱਚ ਜੁੜ ਜਾ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ। ਇਸ ਲਈ ਅਸੀਂ ਗੁਰਦੁਆਰਾ ਸਾਹਿਬ ਗੁਰੂ ਕੋਲ ਕਿਵੇਂ ਆਉਣ ਦੀ ਆਪਾਂ ਗੱਲ ਕਰਦੇ ਹਾਂ, ਪਹਿਲਾ ਨੁਕਤਾ ਬਾਂਸ ਬਣ ਕੇ ਨਹੀਂ ਆਉਣ ਦਾ ਪਹਿਲਾ ਭਾਵ ਸਮਝ ਲਿਆ ਕਿ ਅਸੀਂ ਵੱਡੇ ਬਣ ਕੇ ਨਹੀਂ ਆਉਣਾ, ਕਿਸੇ ਕਿਸਮ ਦਾ ਹੰਕਾਰ ਲੈ ਕੇ ਗੁਰੂ ਕੋਲ ਨਹੀਂ ਆਉਣਾ। ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਂ, ਜਬ ਹਮ ਹੋਤੇ ਤਬ ਤੂੰ ਨਾਹੀਂ, ਅਬ ਤੂੰ ਹੀ ਮੈਂ ਨਾ ਹੂੰ। ਮੈਂ ਤੇ ਤੂੰ ਇਕੱਠੀਆਂ ਨਹੀਂ ਟਿਕ ਸਕਦੀਆਂ, ਗੱਲ ਸਿੱਧੀ ਤੇ ਸਾਫ ਜੀ ਇਹ। ਬਾਂਸ ਬਣ ਕੇ ਆਉਣ ਦਾ ਪਹਿਲਾ ਭਾਵ ਸਮਝ ਲਿਆ, ਵੱਡੇ ਬਣ ਕੇ ਹੰਕਾਰੀ ਬਣ ਕੇ ਆਪਾਂ ਨਹੀਂ ਆਉਣਾ, ਆਪਾਂ ਮਿਟਾ ਕੇ ਆਉਣਾ। ਦੂਸਰਾ ਬਾਂਸ ਅੰਦਰਲੇ ਪਾਸੋਂ ਖੋਖਲਾ। ਇਸ ਤਰ੍ਹਾਂ ਅਸੀਂ ਗੁਰੂ ਕੋਲ, ਇਹ ਨਾ ਹੋਵੇ ਇਕੱਲਾ ਸਰੀਰ ਹੀ ਬੈਠਾ, ਭਾਵ ਸੁਰਤ ਨੂੰ ਹਾਜ਼ਰ ਰੱਖ ਕੇ ਬੈਠਣਾ। ਬਾਂਸ ਬਣ ਕੇ ਨਹੀਂ ਬੈਠਣ ਦਾ ਦੂਸਰਾ ਭਾਵ ਆਪਾਂ ਸਮਝੋ ਕਿ ਸੁਰਤ ਗੈਰ ਹਾਜ਼ਰ ਰੱਖ ਕੇ ਨਹੀਂ ਬੈਠਣਾ।
तीसरा नुक्ता जंगल दे विच जदों दो बांस आपस विच रगड़दे ने उन्हां दी अग तो कई बारी आपसी रगड़ तो इहो जी चंगियारी पैदा होंदी सारे जंगल नूं सार के सुआद ना बांस बिरती नाल नहीं आउण दा तीजा भाव है गुरद्वारा साहिब विच असीं झगड़न दी बिरती नाल भी नहीं आउणा इहदे नाल भी भावना वाले दे हिरदे नूं ठेस पहुंचदी इसलिए गुरद्वारा साहिब असीं आपा मिटा के सुरत हाजर रख के प्यार भावना नाल समझण दी गलती ना पाउणी दो नुकते आपां विचारे गुरद्वारा साहिब आउण दा मकसद की है गुरु का ज्ञान लेना आना किवें निम्रता नाल आउणा निम्रता ते नाल ही बेनती की है निम्रता जिहड़ी है इह अंदर दी रूहानी शै है मूंह दी मिण मिण नूं निम्रता नहीं कहिंदे वकार दे विच इह वी हुंदा दिल काती गुड़ बात अंदर कैंची चलती है ते मूंह गुड़ वर्गियां विचियां विचियां गल्लां करदे इह वी हुंदा फिर गुरु को आके करना की है यह भी शौक विच विचार लईए आके की करना गुरु को आके एक ही काम करना है ते बहुते असीं कर नहीं सके वो काम की करना है जी गुरु को आके अपने औगुण कबूल करने काम यह भी बहुत औखा है गुरु को आके अपने औगुण कबूल करने ने एक कबूल किवें होणगे तीन तरह की निगाह मैं बहुत शॉर्ट वे बेनती करा यह भी पॉइंट नाल ही कह दें एक अपनी निगाह दूजी गुरु जी की निगाह तीजी संसार की निगाह 95% आपां लोग संसार की निगाह च जिउने लोगों की निगाह च मैं धर्मी बन गया बस ठीक है अंदरों मैं जिवें मर्जी हुआ यही बहुता साडा अज बंदे का जिहड़ा बहुता जोर लग रहा है वह इक्को गल ते लग रहा है कि जो कुछ मैं असल विच हाँ वह दिखा जो मैं अंदरों हाँ वह ना हो मेरा पता लग जाए इसलिए असं संसार की निगाह जिउने जदों तक धर्म की शुरुआत होंदी है जदों मैं अपनी निगाह जिउना शुरू किया मैनू तो पता कि मैं मेरी निगाह की हाँ जदों असी अपनी निगाह अपने ते लेके आने फिर ही अंदरों कह सकांगे हौ अपराधी गुनहगार हौ बेमुख मंदा चोर जार जुआर हौ पर घर जो हंदा निंदक दुष्ट हराम खोर ठग देश ठगंदा काम क्रोध मद लोभ मोह अहंकार करंदा विसास घाती अकिरत धन अगे लफ्ज की लिखा कि मैं को ना रखूंगा आ लफ्ज जितने अंदरों कहता ना नोट करे मैं को ना रखूंगा भाई गुरदास जी कहते फिर बेफिक्र हो जा बस इतने तो फिर बिल्कुल ही हूँ जीरो हो गया ना बंदा बिल्कुल मिट गया कहते ने मैं को ना रखंदा जिदे तेरे अंदर ने यह कबूल कर लिया कि मैं को ना रखंदा उस दिन तेन रखने वास्ते सतगुरु ने आ जाना फिर वह रखूगा सिमर मुरीदा ढादी आ सतगुर बख्शंगा और सतगुर बख्शंगा उन्होंने है जेड़ा अंदरों पहला यह कह दे मैं को ना रखंदा उन्होंने बख्शंदा है जिहड़ा अपना किसी किस्म की हैंकड़ लई फिरदा उन्हां वास्ते नहीं है इसलिए मैं मेरी निगाह दे विच की हाँ ते मैं गुरु की निगाह विच की हाँ संसार की फिक्र नहीं है जे मैं मेरी निगाह च ठीक हाँ गुरु की निगाह च ठीक हाँ लोगों की परवाह करने की कोई लोड़ नहीं लोग गलत कहेंगे मन माने लोग ना भतीजे कोई गल नहीं एक दिन आउंदा है जो पता लग जाता है जो हर का प्यारा सो सगना का प्यारा शुरुआत में हर एक ना इसे तरह होया किसी ने भी सच की गल की आवाज बुलंद की आप गुरु नानक के चरणों की धूप तक तिनका भी नहीं सतगुरु पातशाह की सरोपे देते लोगों ने सन्मानित किया की किया गुरु नानक कोई भूतना कह रहा कोई बताला कह रहा पर बाबा जी चले रहे कि अज हर इंसाफ पसंद बंदा भावे किसी भी मजहब के बच्चे उन्होंने पता गुरु नानक साहब की है इसलिए गुरु प्यार भरी साध संगत असी गुरु को आके की करना अपने औगुण कबूल करने पूरा सिख इतिहास गवाह है जिन्हें बंदे आए बड़े बिगड़े बंदे बाबे नूं मिलते घूमिए चोर हो रही है ठग कौबे हो रही ठीक होने वाले बंदे कितने मैं कहना अपने कई गुणा ज्यादा चले
ਘੱਟੋ ਘੱਟ ਗੁਰੂ ਕੋਲੇ ਮੰਨਤਾ ਗਏ ਵੀ ਅਸੀਂ ਤਾਂ ਇਹ ਨਹੀਂ ਹਾਂ। ਇੱਥੇ ਤਾਂ ਬੰਦੇ ਦੀ ਗੜਬੜ ਬਹੁਤ ਹੈ, ਬੰਦਾ ਮਤਲਬ ਸਿਰੇ ਦਾ ਦੱਗ ਹੋਵੇ ਸ਼੍ਰੀਮਾਨ 111 ਬਣਿਆ ਰਹਿੰਦਾ, ਕਰੋ ਇਲਾਜ ਇਹਦਾ, ਹੁਣ ਇਹਦਾ ਇਲਾਜ ਕਿਵੇਂ ਕਰੂਗਾ ਗੁਰੂ? ਗੁਰੂ ਉੱਥੇ ਬੇਵੱਸ ਹੁੰਦਾ, ਗੁਰੂ ਆਪ ਕਹਿ ਰਹੇ ਨੇ ਬਾਣੀ ਚ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਨੇ ਚੂਕ। ਗੁਰੂ ਕਹਿੰਦਾ ਮੈਂ ਵੀ ਇਹੋ ਜਿਹੇ ਦਾ ਕੀ ਕਰਾਂ, ਇਹ ਤਾਂ ਆਪਣੀ ਔਗਣੀ ਨੀ ਕਬੂਲ ਕਰਦਾ। ਇਸ ਲਈ ਗੁਰੂ ਪਿਆਰ ਵਾਲੀ ਸਾਧ ਸੰਗਤ ਗੁਰੂ ਕੋਲ ਆ ਕੇ ਆਪਣੇ ਔਗਣ ਜਿਹੜੇ ਨੇ ਉਹ ਕਬੂਲ ਕਰਨੇ ਨੇ ਵੀ ਅਸੀਂ ਤਾਂ ਇਹੋ ਜਿਹੇ। ਇਹ ਟਫੋਕੀਆਂ ਡਿਗਰੀਆਂ ਨਹੀਂ ਲੈ ਜਾਣੀਆਂ ਗੁਰਮੁਖ ਦੀਆਂ, ਉਦਾਂ ਪੈਸੇ ਦੇ ਵਿਚਾਰ ਨਾ ਨਾ ਨਾ, ਇੱਦਾਂ ਗੱਲ ਨਹੀਂ ਬਣਨੀ। ਇਹ ਨੁਕਤੇ ਆਪਾਂ ਇਹ ਉਹ ਕਿਵੇਂ ਡਿਟੇਲ ਦੇ ਵਿੱਚ ਅੱਗੇ ਆਪਾਂ ਚੱਲਾਂਗੇ, ਅਗਲੇ ਦਿਨਾਂ 'ਚ ਗੱਲ ਨੂੰ ਸਮਝਾਂਗੇ। ਤਿੰਨ ਨੁਕਤੇ ਆਪਾਂ ਸ਼ੋਰਟ ਦੇ ਵਿੱਚ ਹੁਣ ਸਮਝ ਲਏ। ਅੱਜ ਸਾਨੂੰ ਪਤਾ ਲੱਗ ਗਿਆ ਹੋਣਾ ਗੁਰਦੁਆਰਾ ਸਾਹਿਬ ਆਉਣ ਦਾ ਮਕਸਦ ਕਿਵੇਂ ਆਉਣਾ, ਕੀ ਕਰਨਾ, ਭੇਟਾ ਕੀ ਰੱਖਣੀ ਹੈ ਗੁਰੂ ਕੋਲ, ਇਹ ਵੀ ਵਿਚਾਰਾਂਗੇ ਆਪਾਂ ਅਗਲੇ ਦਿਨਾਂ 'ਚ। ਅਤੇ ਜਿਵੇਂ ਵੀ ਗੁਰੂ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਨਗੇ, 5 ਜੁਲਾਈ ਤੱਕ ਜਿੰਨੀਆਂ ਬੇਨਤੀਆਂ ਕੀਤੀਆਂ ਖਾਸ ਤੌਰ 'ਤੇ ਨੋਟ ਕਰ ਲਓ। ਇਹ ਮੈਂ ਵਾਰ ਵਾਰ ਬੇਨਤੀ ਇਸ ਲਈ ਕਰ ਰਿਹਾ, ਆਪ ਜੀ ਦਾ ਸਮਾਂ ਲੈ ਰਿਹਾ, ਕਿਉਂਕਿ ਇਹਨੂੰ ਕਿਰਪਾ ਕਰਕੇ ਇੱਥੇ ਇੱਦਾਂ ਹੀ ਹੈ, ਆਹ ਤਾਂ ਬੜੀ ਚੜ੍ਹਦੀ ਕਲਾ ਨਾਲ ਤੁਸੀਂ ਪਹੁੰਚਿਓ, ਨਹੀਂ ਤਾਂ ਮੈਨੂੰ ਕਈ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪਹਿਲਾਂ 2-3 ਦਿਨ ਤਾਂ ਇੱਦਾਂ ਹੀ ਆਵਾਜ਼ਾਂ ਮਾਰਨੀਆਂ ਪਈਆਂ। ਉਹ ਮੈਂ ਕਿਹਾ ਆ ਜਾਓ ਭਰਾਵੋ, ਡਾਲਰਾਂ ਦੀ ਲੋੜ ਨਹੀਂ, ਮੇਰੀ ਤਾਂ ਟਿਕਟ ਪ੍ਰਬੰਧਕਾਂ ਨੇ ਦੇ ਦਿੱਤੀ ਹੈ, ਬਹਿ ਕੇ ਤੁਸੀਂ ਧਿਆਨ ਨਾਲ ਸੁਣੋ। ਬਹੁਤ ਧੰਨਵਾਦ, ਬੜੀ ਖੁਸ਼ੀ ਹੋਈ ਬਹਿ ਕੇ ਸੁਣੇ। ਨਹੀਂ ਇੱਥੇ ਇੱਦਾਂ ਹੀ ਰਿਵਾਜ਼ ਆ, ਬਹੁਤ ਉੱਧਰ ਜਿਵੇਂ ਗੁਰਦੁਆਰਾ ਗੁਰੂ ਸਾਹਿਬ ਨੂੰ ਥੋੜ੍ਹੇ ਡਾਲਰ ਉੱਥੇ ਰੱਖੇ, ਥੋੜ੍ਹੇ ਇੱਥੇ ਵੀ, ਚੱਲ ਕੰਮ ਨਿਬੜ ਗਿਆ, ਇੰਨਾ ਕੰਮ ਨਿਬੇੜਨ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਲਈ ਤੁਸੀਂ ਬੜੇ ਪਿਆਰ ਨਾਲ ਸੁਣਿਆ, ਕੋਈ ਵੀ ਸਵਾਲ ਗੁਰਮਤ ਨਾਲ ਸੰਬੰਧਿਤ ਹੋਵੇ, ਆਪਣਾ ਬੱਚਾ ਜਾਣਗੇ ਭਰਾ ਜਾਣਗੇ, ਮਿਲ ਕੇ ਗੱਲ ਕਰ ਲਿਓ। 4 ਸਵਾਲ ਨਾ ਕਰਿਓ, ਪਹਿਲਾਂ ਹੀ ਦੱਸਦੇ ਹਾਂ ਜੀ, 4 ਸਵਾਲ ਨਾ ਹੀ ਕਰਿਓ, ਉਹਨਾਂ ਦਾ ਮੈਂ ਕੋਈ ਜਵਾਬ ਨਹੀਂ ਦੇਣਾ। ਪਹਿਲਾਂ ਦੱਸਣਾ ਦਸਮ ਗ੍ਰੰਥ ਕੀ ਹੈ, ਰਾਗਮਾਲਾ ਕੀ ਹੈ, ਮਾਸ ਕੀ ਹੈ, ਮੂਲ ਮੰਤਰ ਕੀ ਹੈ, ਕਿਉਂਕਿ ਸਿੱਖਾਂ ਕੋਲ ਇਹ 4 ਹੀ ਸਵਾਲ ਨੇ। ਇਹਨਾਂ ਦੇ ਉੱਤੇ ਇਹ ਪੈ ਗਈ ਆਪਾਂ ਨੂੰ ਆਦਤ ਚਸਕਾ ਜਾ ਲੈਣ ਦੀ, ਇਹ ਤਾਂ ਆਪਾਂ ਹਰੇਕ ਪ੍ਰਚਾਰਕ ਨੂੰ ਪੁੱਛਣੇ, ਕਿਵੇਂ ਜੀ ਕਿਵੇਂ ਜੀ, ਮਤਲਬ ਇਹਦੇ 'ਤੇ ਕੋਈ ਵਿਚਾਰ ਨਹੀਂ, ਇਹ ਤੋਂ ਬਿਨਾਂ ਹਕੀਕਤ ਅਸਲ ਅਰਥਾਂ ਵਿੱਚ ਆਪਾਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਕੁਝ ਸਮਝਣਾ ਚਾਹੁੰਦੇ ਹਾਂ, ਉਹ ਆਪਾਂ ਹਾਜ਼ਰ ਹਾਂ, ਕੋਈ ਐਸੀ ਗੱਲ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਹੀ ਇਹ ਦਿੱਤਾ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਅਗਲੇ ਦਿਨਾਂ 'ਚ ਮੇਰੇ ਨੌਜਵਾਨ ਵੀਰੋ ਤੁਸੀਂ ਖਾਸ ਤੌਰ 'ਤੇ ਸੁਣ ਲਓ, ਅਮੀਰ ਸਿੱਖ ਸੱਭਿਆਚਾਰ ਦੀ ਆਪਾਂ ਗੱਲ ਕਰਨੀ ਹੈ, ਵਿਲੱਖਣ ਸਿੱਖ ਇਤਿਹਾਸ ਦੀ ਗੁਰਬਾਣੀ ਦੀ, ਵਕਤ ਨਾਲ ਪਹੁੰਚਿਓ। ਸਾਰੀ ਸੰਗਤ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।